जी अस्सलाम वालेकुम जी, पिजन एंकर जे दी मर्ग डायरेक्टर पिजन कर रही फैसलाबाद लाइव है आपके साथ। हंसपे वादा उस्ताद राना मुन्ना फैसलाबाद का एक बहुत बड़ा नाम कबूतर परवी के हवाले से अल्लाह पाक ने बेपनाह इज्जतों से नवाजा है। बेहतरीन शौकीन है, बेहतरीन कबूतरबाज है और जब भी शौक करते हैं अल्लाह पाक उनको इज्जतों से नवाजता है। आज आने का मौका मिला है उनकी छत पे लाए मुझे। मेरे साथ मेरे मोजज मेहमान मोहतरम जनाब उस्ताद अमजद महमूद साहब यूके से तशरीफ़ फरमा है। उनको स्पेशल दावत दी गई थी कि शौक के लिए तशरीफ़ लाएँ। कबूतर परवरिश यूके के बानी और डायरेक्टर हैं। जिस तरह इधर फैसलाबाद में राना साहब का नाम लिया जाता है इसी तरह उनकी कंट्रीब्यूशन भी यूके में बहुत ज़बरदस्त है और 25 साल से वहाँ खिदमत कर रहे हैं कबूतर परवरों की। उनके साथ मेयर उस्ताद मेयर इशफाक साहब और उस्ताद राना तनवीज़ साहब जो कि छत यारा नाल बहाना के नाम से भी जाने और पहचाने जाते हैं। वैसे तो यूनियन के अहदेदारान से भी हैं, अल्हम्दुलिल्लाह मेरे साथ कुलीग हैं। जैसे मैं फैसलाबाद एसोसिएशन का मीडिया ऑर्गेनाइज़र हूँ। आज जो मौका दोस्तों मिला है उसमें राना साहब से कोई स्पेशल मीटिंग तो नहीं थी, सिर्फ कह लें कि एक छोटी सी टी पार्टी थी नीचे जो हम अभी खा पी के निकले हैं और मेरे दोस्त अभी तशरीफ़ लाएंगे और इधर ही फिर थोड़ा सा शौक भी होगा, ज़्यादा नहीं, लेकिन राना साहब की बातें सुनने का आपको मौका मिलेगा। कोशिश करेंगे कोई ऐसी बात ज़रूर पूछी जाए जिससे फ़ायदा हो दोस्तों को। वो बातें बहुत माशाल्लाह अच्छी करते हैं, जब भी गुफ्तगू करते हैं तो कोई ना कोई बात काम की ज़रूरत होती है, क्योंकि बेसिकली वो शौकीन है, ज़बरदस्त शौकीन है और शौक भी उन्होंने ऐसा किया जैसे कह लें कि नीचे से ऊपर आने वाला शौक जो होता है ना, जैसे कह रहे प्लेयर जो नीचे से ऊपर आता है वो ज़बरदस्त प्लेयर होता है। फैसलाबाद के हवाले से अगर हम जिक्र करें तो फैसलाबाद में कबूतर परवरी का जिक्र जब भी आता है बहुत से दूसरे उस्ताज़ इकराम हैं जिनको अल्लाह पाक ने बेपनाह इज्जतें दी हैं, उनमें राना साहब का नाम जब आएगा तो जो हमारा असर हाजर का शौकीन है, असर हाजर से मेरी मुराद अब जो दोस्त नए दोस्त शामिल हो रहे हैं कबूतर परवरी में वो लोग उनको बहुत पसंद करते हैं और वैसे भी वो यंग प्लेयर हैं इधर। तो इंशाल्लाह ताला अभी आपसे बात भी करवाते हैं और ज़ौक शौक के हवाले से गुफ्तगू भी करेंगे। इस वक्त मेरे साथ हैं जनाब उस्ताद शेख वही साहब वली साहब। सर वेलकम। जनाब इकबाल सिंह कलियार साहब मेरे साथ हैं जी। जी जनाब बहुत शुक्रिया, वेलकम जी। मलिक वकार साहब मेरे साथ हैं जी। जनाब बहुत शुक्रिया जी। और मलिक वकार साहब इस वक्त फैसलाबाद में जी उस्ताद राना मुन्ना की छत से जी लाइव आप मेरे साथ हैं जी। जी अरशद मलिक साहब हैं जी। जी औरंगज़ेब ख़ान साहब मेरे साथ हैं जी। मलिक वकार साहब आपको वेलकम कहता हूँ, मेरे शहरदार हैं जी। उस्ताद मंजूर साहब हैं जी। उस्ताद जानी साहब हैं जी मेरे साथ जी। जी वसीम भाई जी वेलकम जी। वसीम ख़ान साहब बहुत शुक्रिया आपकी मोहब्बतों का। और जी मासूम परिंदा जनाब वेलकम वेलकम जी। शहदाद अली साहब मेरे साथ हैं जी। राय मोहम्मद हुसैन साहब जी। दोस्तों मेरा ख्याल इंतज़ार की घड़ियाँ ख़त्म जी, क्या प्रॉब्लम है जी? अब जी आ रहे हैं जी, इंतज़ार की घड़ियाँ ख़त्म होने को हैं जी और मैं कोशिश करूँगा कि दोस्तों को जल्दी से जल्द मैं लाइव ले लूँ, ठीक है जी। इसमें जी दोस्त इस वक्त ये लाइट जल रही है यार, खराब हो गई। अच्छा ये नहीं जल रही, चले ठीक है कोई बात नहीं जी। दोस्तों जी दोस्तों इंशाअल्लाह ताला आपको आज बेहतरीन शौक करवाएंगे। और मोबी गुजर साहब जी वेलकम जनाब वेलकम वेलकम। अब शाम हो गई है लेकिन ऐसे नहीं है कि जैसे प्रॉपर शौक होता है ना, ये पहले अर्ज़ किया है कि आज सिर्फ सिटिंग थी, थोड़ी सी सिटिंग थी जिसमें उस्ताद साहब से मुलाकात भी होनी थी और कुछ गुफ्तगू भी होनी थी जी। आगे जी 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 आ रहे हैं जी दोस्त सारे जी। जी मैं रशफाक साहब आएंगे जी, उस्ताद राना
تنویر صاحب جی، میں استاد جی، جی رانا صاحب تشریف لے ہیں جی اپنے مہمانوں کے ساتھ جی. السلام علیکم رانا صاحب. وعلیکم السلام جی. جی جی استاد رانا تنویر صاحب جی، استاد کشتہ جی ویلکم جی. جی میں استاد مہر اشفاق صاحب جی، جی ویلکم جی. جی جناب استاد امجد محمود صاحب جی یو کے سے جی تشریف فرمایا جی. آج میری بھی خوش نصیبی ہے جی کہ سب پیارے پیارے دوست ادھر شامل ہیں جی. کبوتر پروری کے حوالے سے میں عرض کر رہا تھا کہ جانے پہچانے نام اگر یو کے میں ذکر کیا جائے تو امجد بھائی الحمدللہ ادھر ویسے ہی ہیں ویل نون جیسے ادھر ہمارے دوست ہوتے ہیں. اور السلام علیکم جی. السلام علیکم جناب. جی امجد بھائی کیسے ہیں جی؟ ماشاءاللہ جی ٹھیک ٹھاک اللہ کا. جی رانا صاحب کی ویلکم پہ آپ تشریف لائے ہیں ادھر جی. کیا کہیں گے جی؟ ماشاءاللہ جی رانا صاحب نے میں تے پنجابی چ گل کراں گا میں پنجابی ہی گا جی. بسم اللہ ویلکم. تو فیصلہ آبادی ہے گا. ہاں جی بالکل جی صحیح گل. جگت بھی نال ہے جی. نہیں نہیں جگت نہیں. سب تو پہلے جی سارے دوستاں نو استاداں نو شاگرداں نو چھوٹیاں نو وڈیاں نو جی ٹھیک ہے جی پورے یو کے پورے پاکستان پورے فیصل آباد السلام علیکم جی ٹھیک ہے. تے بہت بہت شکریہ رانا منا صاحب دا جی ٹھیک ہے. انہاں کول آئے ماشاءاللہ بڑی اچھی گپ شپ ہوئی نیچے بڑا انجوائے کیتا اور چیمپئن 2019 جی چیمپئن سارے فیصل آباد دے نے. ہاں جی ماشاءاللہ چیمپئن فیصل آباد ایک ہی یونین ہے جی ایک ہی چیمپئن. بہت ہی نفیس انسان جی تے بہت ہی مزیدار سٹریٹ فارورڈ جڑی گلاں ہیاں تھلے بیٹھے بہت کھلیاں ڈولیاں سدھیاں میں تو بڑا انجوائے کیتا جی. تے رانا صاحب دیاں گلاں سدھیاں سدھیاں تے ادھے ہوندیاں نے تے او کوئی ہیر پھیر نہیں سدھی سدھی گل ساری. لا جی اس وقت جی ساڈی یونین دے جناب رانا تنویر صاحب بھی سارے نال نے جی. السلام علیکم جی رانا صاحب کیسے ہیں سر؟ اللہ شکر جی سر اج پھر دوستاں دے نال پھر آن دا موقع مل گیا جی. بالکل جی مہربانی رانا منا صاحب چیمپئن صاحب دی. ہاں جی چیمپئن جی چیمپئن صاحب دی مہربانی جنہاں نے سانوں دعوت دی ہے نہ جناب. بالکل بھائی امجد آئے نے. ہاں جی اسی ملنا پیانے 10 منٹ کڑی شو گپ شپ مار دے ماشاءاللہ سی بھائی کافی تھلے کیتی ہے. ہاں جی زبردست میں اور فوٹو نہیں کھینچ سکیا لیکن چاہیے سی میں تے فوٹو آنی چاہیے. بھائی امجد نے جی گل دس دی ہے کھلی ڈولی گفتگو. اچھا کوئی مزہ مزہ آیا سجے خبے دائیں بائیں کی ہوندے حالات واقعات وہ گل کیوں کہی گئی کدہ کہی گئی کی مقصد سی. ہاں جی بعد ہوں ہی تھلے بیٹھے ہی انہاں گل ہون دی سی ایک کہ آپ پنجے دے بارے چ نا. ہاں جی پنجے جامن پنجے تے تر پنجے تے خشک پنجے. ہاں جی رانا صاحب کہندے جی میرے کو سارے پنجے اڈے. اور اے بات حقیقت جی ہر رنگ اور ہر پنجا اے تے نہ ڈیبیٹ ہونی چاہیے ہونی اے ڈیبیٹ چھڈنی چاہیے ہوندا سی ختم ہے اچھا کبوتر جڑا نا مکمل اچھا کبوتر. ہاں جی او تسی کسے رنگ روپ چ وی لے لو انہاں نے کام کرنا. او تو بعد اچھی موتی اچھی رسام او سونے سہاگا ہو جاندا بس یہی گل ہے جی. جناب ساڈے نال جی استاد مہر اشفاق صاحب ہی ہے جی. السلام علیکم جی مہر صاحب کی حال ہے جی؟ شکر مہر صاحب بہت کم بولتے ہیں جی لیکن یہ ہے کہ انہوں کی محبت ہے کہ سانو جرم ویسے آئیے نا فیصلہ بعد سانو ٹائم دیں کلاس میں جی. تھوڑا شوق ہے کہ تھوڑا جہا کمزور ہوا جی لیکن ان شاء اللہ تعالیٰ نیکسٹ تھوڑا یہ تو گیم کا حصہ جی جی اس طرح اچھا جی رانا صاحب یہ گیم کا حصہ اور اے مالک دے کام آ کہ جن کسی نے نواز نہ اور او پتہ نہیں میرے حصے چا یا کسی دے حصے چا بعد کا جانور شام تک اڑ کے بھی بندہ ہار جاندا ہے. بھائی میں تانوں گل دساں مزیدار جی بھائی جو میں رانے نال بازی لے نا پوسٹ بنی ہے جی تے میرے دوست کافی کلوز نہ نہیں لینا انہاں نے میں کہندا یار تیرا دماغ خراب ہے. ہاں جی میں بنائی سی تے میں او لایا کی ہویا کہندا یار او 2-3 سال دی چیمپئن چھاتا تانوں ہلے 6 مہینے نہیں ہوئے میں کہ یار ہار ہی جاواں گے تو اگے کچھ تے نہیں ہوندا اور نہیں ہے
ਆਈਡੀ ਲੇਕਿਨ ਚੁੱਕੇ ਇੱਕ ਮੌਕਾ ਮਿਲਿਆ ਸੀ ਤੇ ਉਹ ਦੋਸਤਾਂ ਦਾ ਨਾਲ ਚੁੱਕੇ ਖਾਨ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਤੇ ਯੂਕੇ ਤੋਂ ਫਰੈਂਡ ਆਏ ਸੀ ਉਹਨਾਂ ਦੇ ਹਾਂਜੀ ਹਾਂਜੀ ਉਹ ਕਹਿੰਦੇ ਤੁਹਾਨੂੰ ਮਿਲਣਾ ਮੈਂ ਕਿਹਾ ਸਰ ਮੈਂ ਘਰ ਹੀ ਆ ਤੁਸੀਂ ਆ ਜਾਓ ਹਾਂਜੀ ਹਾਂਜੀ ਉਹ 10 ਮਿੰਟ ਬਾਅਦ ਆ ਗਏ ਹਾਂਜੀ ਜਿਹੜੀ ਸ਼ੌਕ ਦੀ ਗੱਲ ਕਰ ਰਹੇ ਦੇਖੋ ਮੈਂ ਇਸ ਗੱਲ ਦਾ ਆਦੀ ਨਹੀਂ ਮੈਂ ਉਹਨੂੰ ਜਿੱਤਿਆ ਮੈਂ ਉਹਨੂੰ ਜਿੱਤਿਆ ਮੈਂ ਉਹਨੂੰ ਜਿੱਤਿਆ ਜੀ ਸ਼ੌਕ ਆ ਇਹਦੀ ਐਡੀ ਤਸ਼ਹੀਰ ਕਰਨੀ ਨਹੀਂ ਚਾਹੀਦੀ ਕਿ ਮੈਂ ਜਿੱਤ ਗਿਆ ਦੇਖੋ ਇੰਨਾ ਹੀ ਬੜਾ ਹੁੰਦਾ ਹਰੀਫ ਨੇ ਹਰੀਫ ਨਾਲ ਬਾਜ਼ੀ ਲਾਈ ਤੇ ਹਾਰ ਜਿੱਤ ਹੋ ਗਈ ਮੈਂ ਵੀ ਤੇ ਹਾਰ ਹੀ ਸਕਦਾ ਸੀ ਨਾ ਹਾਂਜੀ ਤੇ ਮੈਂ ਬੜਾ ਮਸ਼ਕੂਰ ਹਾਂ ਇਹਨਾਂ ਦਾ ਕਿ ਇਹ ਮਿਠਾਈ ਵੀ ਲੈ ਕੇ ਆਏ ਮੁਬਾਰਕਬਾਦ ਵੀ ਦੇਣ ਆਏ ਅਤੇ ਬੜੀ ਮਤਲਬ ਦਲੇਰੀ ਨਾਲ ਇਹਨਾਂ ਨੇ ਮੇਰੇ ਨਾਲ ਸ਼ੌਕ ਕੀਤਾ ਅਤੇ ਬੜੇ ਅੱਛੇ ਉੜੇ ਇਹਨਾਂ ਦੇ ਵੀ ਕਬੂਤਰ ਇਹ ਨਹੀਂ ਕਬੂਤਰ ਆਏ ਕਬੂਤਰ ਨਾ ਬੈਠਣਾ ਇਹ ਤਾਂ ਚਲੋ ਆਪਣਾ ਇੱਕ ਉਹਦੇ ਵਿੱਚ ਆ ਜਾਂਦਾ ਲੱਕ ਔਰ ਬੈਡ ਲੱਕ 'ਚ ਜੀ ਕੋਈ ਗੱਲ ਨਹੀਂ ਕਿਤੇ ਬਹਿ ਵੀ ਗਏ ਤਾਂ ਫਿਰ ਵੀ ਜਿੱਤ ਜਾਣਗੇ ਯਕੀਨਨ ਮਿਹਨਤ ਕਰਦੇ ਰਹਿਣਾ ਚਾਹੀਦਾ ਜੀ ਉਹ 'ਚ ਆਪਣੇ ਕੋਸ਼ਿਸ਼ਾਂ ਨੂੰ ਜਾਰੀ ਰੱਖਣਾ ਚਾਹੀਦਾ ਇਸ ਤਰ੍ਹਾਂ ਹੀ ਅਲਹਮਦੁਲਿਲਾ ਕਦੇ ਨਾ ਕਦੇ ਅੱਲਾਹ ਪਾਕ ਨਵਾਜ਼ਦਾ ਜ਼ਰੂਰ ਹਾਂਜੀ ਜ਼ਰੂਰ ਜੀ ਮਿਹਨਤ ਅੱਛਾ ਅੱਜ ਦੇ ਹਵਾਲੇ ਨਾਲ ਰਾਣਾ ਸਾਹਿਬ ਭਾਈ ਅਮਜਦ ਸਾਹਿਬ ਤਸ਼ਰੀਫ ਲਿਆਏ ਨੇ ਬਕਾ ਕਿਤੇ ਤੁਹਾਡੇ ਦੋਸਤ ਜਿਹੜੇ ਮੁਕਾਮੀ ਨੇ ਇਹਨਾਂ ਨਾਲ ਤੁਹਾਡੀ ਤਾਂ ਮੁਲਾਕਾਤ ਅਕਸਰ ਜਾਂਦੀ ਹੈ ਹਾਂਜੀ ਹਾਂਜੀ ਅਤੇ ਆਪਣਾ ਯੂਕੇ ਵਾਲੇ ਮਹਿਮਾਨਾਂ ਦੇ ਮਤਲਬ ਕੁਝ ਫਰਮਾਓ ਤੁਸੀਂ ਜੀ ਬਹੁਤ ਨਫੀਸ ਇਨਸਾਨ ਨੇ ਜੀ ਬਹੁਤ ਅੱਛੇ ਬੰਦੇ ਨੇ ਅਤੇ ਮਤਲਬ ਜਿਸ ਤਰ੍ਹਾਂ ਦਾ ਮੈਂ ਆਦੀ ਹਾਂ ਸਟ੍ਰੇਟ ਫਾਰਵਰਡ ਗੱਲ ਕਰਨ ਵਾਲਾ ਮਤਲਬ ਉਹ ਵੀ ਗੱਲ ਬੜੀ ਜ਼ਬਰਦਸਤ ਕਰ ਰਹੇ ਨੇ ਜੋ ਹੈ ਉਹੀ ਬਿਆਨ ਕਰ ਰਹੇ ਨੇ ਕਿਤੇ ਇਹ ਤਾਂ ਨਹੀਂ ਹੋ ਗਿਆ ਕਿ ਤਿੰਨ ਰਾਣੇ ਇੱਕ ਜਗ੍ਹਾ ਇਕੱਠੇ ਹੋ ਗਏ ਅਤੇ ਦੂਸਰੇ ਦੋ ਮਹਿਰ ਅਤੇ ਇੱਕ ਨਾਲ ਬਲਕ ਨਹੀਂ ਨਹੀਂ ਜੀ ਤਲਵਾਰਾਂ ਇਕੱਠੀਆਂ ਵੀ ਪਈਆਂ ਹੀ ਰਹਿੰਦੀਆਂ ਕੋਈ ਗੱਲ ਨਹੀਂ ਤਲਵਾਰਾਂ ਤਾਂ ਇਕੱਠੀਆਂ ਪਈਆਂ ਰਹਿੰਦੀਆਂ ਕੋਈ ਗੱਲ ਨਹੀਂ ਕੋਈ ਐਸੀ ਗੱਲ ਲੇਕਿਨ ਬੜੀਆਂ ਮੁਹੱਬਤ ਵਾਲੀਆਂ ਤਲਵਾਰਾਂ ਨੇ ਜੀ ਇਸੇ ਤਰ੍ਹਾਂ ਅਤੇ ਇਨਸ਼ਾ ਅੱਲਾਹ ਤਾਲਾ ਬੜਾ ਉਹਨਾਂ ਨੇ ਆ ਕੇ ਸਾਨੂੰ ਇੱਜ਼ਤ ਬਖਸ਼ੀ ਹੈ ਜੀ ਠੀਕ ਹੈ ਅਤੇ ਪਤਾ ਨਹੀਂ ਜ਼ਿੰਦਗੀ 'ਚ ਮੁਲਾਕਾਤ ਦੁਬਾਰਾ ਹੁੰਦੀ ਨਹੀਂ ਹੁੰਦੀ ਮਤਲਬ ਯੂਕੇ ਤੋਂ ਆਏ ਨੇ ਮਹੀਨੇ ਲਈ ਆਏ ਨੇ ਅਤੇ ਮੈਂ ਜਿੰਨੇ ਜੋਗਾ ਆਇਆ ਮੈਂ ਹਾਜ਼ਰ ਹਾਂ ਜਨਾਬ ਦੋਸਤ ਨੇ ਮੇਰੇ ਰਾਣਾ ਸਾਹਿਬ ਨੇ ਮਹਿਰ ਸਾਹਿਬ ਨੇ ਅਸੀਂ ਇਕੱਠੇ ਹੀ ਬਹੀਦਾ ਅਸੀਂ ਸ਼ੌਕ ਵੀ ਕਰੀਦਾ ਅਤੇ ਬਿਲਕੁਲ ਇਹ ਤਾਸਰ ਜਿਹੜਾ ਦਿੱਤਾ ਜਾਂਦਾ ਕਿ ਗੱਲਾਂ ਗਲਤ ਮਤਲਬ ਜਿਹੜੀਆਂ ਲੋਕਾਂ ਤੱਕ ਪਹੁੰਚਾਈਆਂ ਜਾਂਦੀਆਂ ਦੇਖੋ ਅਸੀਂ ਵੀ ਹਰੀਫ ਹਾਂ ਪੁਰਾਣੇ ਸਹੀ ਹੈ ਲੇਕਿਨ ਅੱਲਾਹ ਜਾਣਦਾ ਬੰਦੇ ਬੈਠੇ ਅਸੀਂ ਇਕੱਠੇ ਹੀ ਬੈਠੇ ਹਾਂ ਰਾਣਾ ਸਾਹਿਬ ਇੱਕ ਥੋੜ੍ਹੀ ਮੇਰੀ ਹੈਲਪ ਕਰੋ ਜੇ ਤੁਸੀਂ ਕੁਰਸੀ 'ਤੇ ਇੱਥੇ ਨਾਲ ਆ ਜਾਓਗੇ ਨਾ ਤਾਂ ਮੈਨੂੰ ਥੋੜ੍ਹਾ ਜਿਹਾ ਆਸਾਨ ਹੋ ਜਾਏਗਾ ਇੱਥੇ ਨਾਲ ਨਾ ਹਾਂ ਮੈਂ ਕਰਾਉਣਾ ਫਿਰ ਤੁਸੀਂ ਨਾਲ ਆਓਗੇ ਨਾ ਤਾਂ ਫਿਰ ਮੈਨੂੰ ਕਵਰੇਜ ਥੋੜ੍ਹੀ ਆਸਾਨ ਹੋ ਜਾਏਗੀ ਨਾਲ ਭਾਈ ਥੋੜ੍ਹੇ ਨਾਲ ਹੋਵੋ ਤੁਸੀਂ ਥੋੜ੍ਹਾ ਜਿਹਾ ਮੈਂ ਨਾ ਅੱਛਾ ਹੋ ਜਾਵੇ ਜੀ ਜੀ ਮੈਂ ਵੀ ਨਾਲ ਠੀਕ ਹੈ ਜੀ ਜੀ ਫਰਮਾਓ ਜੀ ਹਾਂਜੀ ਮੈਂ ਰਾਣਾ ਸਾਹਿਬ ਦਾ ਇੰਟਰਵਿਊ ਦੇਖਿਆ ਸੀ ਇੱਕ ਜੀ ਵਿੱਚ ਰਾਣਾ ਸਾਹਿਬ ਦੀ ਜੋ ਐਕਸਪਲੇਨੇਸ਼ਨ ਸੀ ਅਸੀਂ ਸਾਰੇ ਦੋਸਤ ਉੱਥੇ ਮਾਨਚੈਸਟਰ ਇਕੱਠੇ ਬੈਠੇ ਹੋਏ ਸੀ ਜੀ ਠੀਕ ਹੈ ਅਤੇ ਉਹ ਬਾਅਦ 'ਚ ਕਰ ਰਹੇ ਸੀ ਅਸੀਂ ਇੰਟਰਵਿਊ ਜੀ ਠੀਕ ਹੈ ਜੀ ਹੁਣ ਥੱਲੇ ਵੀ ਬੈਠੇ ਅਸੀਂ ਜਿਹੜੀ ਗੁਫਤਗੂ ਹੋਈ ਹੈ ਨਾ ਰਾਣਾ ਸਾਹਿਬ ਦੀ ਪੋਜ਼ਿਟਿਵ ਮਸਲਨ ਕੋਈ ਇਸ ਤਰ੍ਹਾਂ ਇੱਧਰ ਉੱਧਰ ਨਹੀਂ ਗੱਲ ਹਾਂਜੀ ਬਿਲਕੁਲ ਪੋਜ਼ਿਟਿਵ ਹਾਂਜੀ ਔਰ ਉਹਨਾਂ ਦੇ ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਹੈ ਨਾ ਕਬੂਤਰਾਂ ਦੇ ਬਾਰੇ 'ਚ ਜੀ ਹੁਣ ਮਾਸ਼ਾਅੱਲਾ ਇੰਨੇ ਲੋਕ ਇਹਨਾਂ ਨੂੰ ਵਾਚ ਕਰਦੇ ਨੇ ਇਹਨਾਂ ਨੂੰ ਦੇਖਦੇ ਨੇ ਉਹ ਇਸ ਇਹ ਰੀਜ਼ਨ ਮੇਰਾ ਖਿਆਲ ਇਹ ਹੀ ਹੈ ਕਿ ਇਹ ਜ਼ਰੂਰ ਮੈਨੂੰ ਇਹ ਬਹੁਤ ਗਲਤ ਇਮੇਜ ਵੀ ਲੋਕਾਂ ਨੇ ਦੱਸਿਆ ਸੀ ਕਿ ਰਾਣਾ ਸਾਹਿਬ ਜੀ ਮੂੰਹ 'ਤੇ ਗੱਲ ਕਰ ਸਕਦੇ ਨੇ ਇਸ ਤਰ੍ਹਾਂ ਕਰਦੇ ਨੇ ਇਹ ਕਰਦੇ ਨੇ ਮੇਰੇ ਦਿਲ 'ਚ ਵੀ ਕਿਤੇ ਆਇਆ ਸੀ ਯਾਰ ਪਤਾ ਨਹੀਂ ਕਿਸ ਤਰ੍ਹਾਂ ਲੇਕਿਨ ਆਨੈਸਟ ਟੂ ਗਾਡ ਮੈਂ ਤੁਹਾਨੂੰ ਸੱਚੀ ਗੱਲ ਦੱਸਣਾ ਪਿਆ ਜੀ ਭਾਈ ਜੀ ਸਟੇਟ ਫਾਰਵਰਡ ਬੰਦੇ ਨੇ ਹਾਂਜੀ ਔਰ ਅੱਛੀ ਗੱਲ ਅੱਛਾ ਮਸ਼ਵਰਾ ਅੱਛੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਨਵੇਂ ਕਬੂਤਰ ਪਰਵਰਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕੁਛ ਉਸਤਾਦ ਨਹੀਂ ਦੱਸਦੇ ਉਹ ਇਹਨਾਂ ਨੇ ਫੈਲਾ ਦਿੱਤੀਆਂ ਨੇ ਮੇਰੇ ਹਿਸਾਬ ਨਾਲ ਇਹਨਾਂ ਨੇ ਦੱਸ ਦਿੱਤਾ ਸਾਰਿਆਂ ਨੂੰ ਔਰ ਇਹ ਦੇਖੋ ਕਿ ਉਹ ਇਹ ਵੇ ਕਿ ਮਾਸ਼ਾਅੱਲਾ ਅੱਲਾ ਨੇ ਇਹਨਾਂ ਨੂੰ ਕਿਤਨਾ ਰੂਜ ਦਿੱਤਾ ਚੈਂਪੀਅਨ ਹੋਏ ਨੇ ਫੈਸਲਾਬਾਦ ਉੱਤੋਂ ਯੰਗ ਨੇ ਮਾਸ਼ਾਅੱਲਾ ਔਰ ਇਲਮ ਨੂੰ ਆਪਣੇ ਆਪਣੇ ਸ਼ੌਕ ਨੂੰ ਆਪਣੇ ਫਨ ਨੂੰ ਆਪਣੇ ਐਕਸਪੀਰੀਅੰਸ ਨੂੰ ਇਹ ਫੈਲਾ ਰਹੇ ਨੇ ਬਗੈਰ ਕਿਸੇ ਲਾਲਚ ਤੋਂ ਬਗੈਰ ਕਿਸੇ ਜੋ ਵੀ ਮੈਂ ਇੱਕ ਦੋ ਕੁਐਸਚਨ ਕੀਤੇ ਨੇ ਬੜਾ ਹੀ ਅੱਛਾ ਔਰ ਸਿੰਪਲ ਜਵਾਬ ਇਹਨਾਂ ਨੇ ਦਿੱਤਾ ਰਾਣਾ ਸਾਹਿਬ ਅੱਜ ਦੀ ਕੋਈ ਗੱਲ ਅੱਜ ਦੀ ਐਪੀਸੋਡ ਦੀ ਅੱਜ ਖਾਸ ਗੱਲ ਕਬੂਤਰਬਾਜ਼ੀ ਦੇ ਬਾਰੇ ਹਾਂ ਅੱਜ ਦੇ ਐਪੀਸੋਡ ਦੇ ਚਲੋ ਉਹ ਵੀ ਠੀਕ ਹੈ ਨਹੀਂ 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 ਮੇਰੀ ਗੱਲ ਸੁਣੋ ਇੱਦਾਂ ਨਹੀਂ ਇੱਦਾਂ ਨਹੀਂ ਇਹ ਜਦੋਂ ਤੁਸੀਂ ਇਹ ਗੱਲ ਮੁਕਾਉਣੀ ਨਾ ਆਪਾਂ ਉਸ ਤੋਂ ਬਾਅਦ ਮੈਂ ਇਹਨੂੰ ਵਾਇੰਡ ਅਪ ਕਰ ਦੇਣਾ ਮੈਂ ਚਾਹੁੰਦਾ ਕਿ ਦੋਸਤ ਜਾਂਦੇ ਹਾਂ ਤੁਹਾਡੇ ਕੋਈ ਐਸੀ ਸ਼ਾਇਦ ਜ਼ਰੂਰ ਲੈਣ ਜਿਹਦੇ ਨਾਲ ਨਾ ਤੁਸੀਂ ਮੁਸ਼ਕਿਲ ਫਾਇਦਾ ਦਿੰਦੇ ਹੋ ਦੋਸਤਾਂ ਨੂੰ ਤੁਹਾਡੀ ਗੱਲ ਬੱਚੇ ਜਿਹੜੇ ਨਾ ਅਸਲੇ ਹਾਜ਼ਰ ਦੇ ਜਿਹੜੇ ਸ਼ੌਕੀਨ ਆ ਉਹ ਤੁਹਾਨੂੰ ਲਾਈਕ ਕਰਦੇ ਨੇ ਤੁਹਾਨੂੰ ਪਸੰਦ ਕਰਦੇ ਨੇ ਬਲਕਿ ਤੁਹਾਡੇ ਨਾਲ ਅਟੈਚਮੈਂਟ ਰੱਖਣਾ ਪਸੰਦ ਵੀ ਕਰਦੇ ਨੇ ਠੀਕ ਹੈ ਜੀ ਹਾਂ ਜੀ ਮਾਲਕ ਦੇ ਕੰਮ ਆ ਜੀ ਦੇਖੋ ਜੀ ਕਿਸੇ ਨੂੰ ਅੱਲਾਹ ਤਾਲਾ ਦੀ ਵੰਡ ਆ ਬਿਲਕੁਲ ਅੱਲਾਹ ਤਾਲਾ ਦੀ ਵੰਡ ਆ
ਬੰਦੇ ਕਈ ਗੱਲਾਂ ਕਰਦੇ ਫਲਾਣਾ ਗਰੂਰ ਕਰਦਾ ਗਰੂਰ ਕਰਦਾ, ਗਰੂਰ ਦਾ ਮਫਹੂਮ ਮੈਂ ਅੱਜ ਦੱਸ ਦਿੰਦਾ ਇੱਕ ਜੀ। ਠੀਕ ਹੈ, ਅੱਲਾਹ ਤਾਲਾ ਦੀ ਵੰਡ ਦੇ ਵਿੱਚ ਜਿਹੜਾ ਜਿੱਤ ਰਿਹਾ ਨਾ, ਦੇਖੋ ਅੱਲਾਹ ਤਾਲਾ ਨੂੰ ਉਹ ਬੰਦਾ ਕੋਈ ਨਾ ਕੋਈ ਗੱਲ ਤੇ ਉਹਦੀ ਪਸੰਦ ਹੈ ਨਾ ਜਿਹੜਾ ਅੱਲਾਹ ਤਾਲਾ ਨੂੰ ਰੂਜ ਦੇ ਰਿਹਾ, ਤੇ ਜੇ ਬੰਦੇ ਗੱਲਾਂ ਕਰਨਗੇ ਤੇ ਰੱਬ ਦੀ ਵੰਡ ਨੂੰ ਹੀ ਗੱਲਾਂ ਕਰ ਰਹੇ ਨਾ। ਤੇ ਗੱਲ ਇਹ ਹੈ ਕਿ ਗਰੂਰ ਦਾ ਮਫਹੂਮ ਮੀਨਿੰਗ ਜਿਹੜਾ ਨਾ ਉਹ ਕੁਛ ਹੋਰ ਹੈ, ਤੇ ਦੂਸਰਾ ਇਹ ਹੈ ਕਿ ਅੱਜ ਦੀ ਗੱਲ ਦੇ ਬਾਰੇ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਚਾਹੁੰਦਾ ਕਿ ਹਾਂ ਕੋਈ ਯਾਦਗਾਰ, ਦੇਖੋ ਇਹ ਐਪੀਸੋਡ 'ਚ ਤੁਹਾਡੀ ਅਕਾਊਂਟ ਹੋਇਆ ਨਾ ਸਾਰਾ ਇਹ ਮਾਮਲਾ ਜਿਹੜਾ, ਮੈਂ ਚਾਹੁੰਦਾ ਕਿ ਜਦੋਂ ਦੋਸਤ ਦੇਖਣ ਜਦੋਂ ਸੁਣਨ ਉਹ ਤੁਹਾਨੂੰ ਯਾਦ ਰੱਖਣ। ਬੰਦ ਨਾ ਕਰਿਆ ਜੇ, ਮੈਂ ਦੋ ਕੁ ਕੁਐਸਚਨ ਕਰਨੇ ਨੇ, ਤੁਸੀਂ ਜ਼ਰੂਰ ਕਰਿਓ, ਕਰ ਲਓ ਨਹੀਂ ਮੇਰੇ ਵਾਸਤੇ ਵੀ ਅੱਛੇ, ਕਰ ਲਓ ਸਰ ਕਰ ਲਓ, ਜਿਹੜੇ ਲੋਕ ਵਾਚ ਕਰ ਰਹੇ ਉਹਨਾਂ ਵਾਸਤੇ ਵੀ ਅੱਛੇ। ਮੈਂ ਥੱਲੇ ਰਾਣਾ ਸਾਹਿਬ ਨੂੰ ਪੁੱਛਿਆ ਕਿ ਜਿੱਤ ਦੇ ਵਿੱਚ, ਕਿਉਂਕਿ ਮਾਸ਼ਾਅੱਲਾ ਚੈਂਪੀਅਨ ਨੇ ਪੂਰੇ ਫੈਸਲਾਬਾਦ ਨੂੰ ਜਿੱਤਣਾ ਪਾ, ਹਮੇਸ਼ਾ ਅੱਛਾ ਸ਼ੌਕ ਕਰਦੇ ਜੀ, ਛੋਟੀ ਗੱਲ ਨਹੀਂ। ਮੈਂ ਇੱਕ ਕੁਐਸਚਨ ਥੱਲੇ ਬੈਠੇ ਸੀ ਰਾਣਾ ਸਾਹਿਬ ਨੂੰ ਕੀਤਾ, ਮੈਂ ਕਿਹਾ ਰਾਣਾ ਸਾਹਿਬ ਜਿੱਤ ਵਾਸਤੇ ਅੱਛਾ ਬਲੱਡ ਚਾਹੀਦਾ, ਕਬੂਤਰ ਦੇ ਵਿੱਚ ਅੱਛਾ ਬਲੱਡ ਹੋਵੇ, ਅੱਛੀ ਨਸਲ ਹੋਵੇ, ਜਾਂ ਕਿ ਅੱਛਾ ਉਸਤਾਦ, ਜਾਂ ਕਿ ਖੇਲ ਪਾਣੀ ਅੱਛਾ ਜੀ। ਠੀਕ ਹੈ ਰਾਣਾ ਸਾਹਿਬ, ਜਿਹੜਾ ਜਿਸ ਤਰ੍ਹਾਂ ਤੁਸੀਂ ਮੈਨੂੰ ਥੱਲੇ ਦੱਸਿਆ ਜੀ ਨੀਚੇ, ਉਹ ਪਲੀਜ਼ ਰਾ ਤੁਸੀਂ ਦੱਸ ਦਿਓ। ਇਹ ਸਵਾਲ ਦਾ ਜਵਾਬ ਇਹੀ ਹੈ ਕਿ ਬਲੱਡ ਲਾਈਨ ਅੱਛੀ ਹੋਣਾ ਤਾਂ ਬਹੁਤ ਜ਼ਰੂਰੀ ਹੈ, ਲੇਕਿਨ ਜਿਹੜਾ ਇਨਸਾਨ ਕਬੂਤਰ ਉਡਾ ਰਿਹਾ ਉਹਨੂੰ ਨੌ ਹੋ ਬਹੁਤ ਜ਼ਰੂਰੀ। ਉਡਾਨ ਦੇ ਬਾਰੇ ਜੇ ਇੱਕ ਟਿਪ ਅੱਜ ਦੇ ਹੀ ਜਾਂਦਾ, ਕਬੂਤਰ ਜਿਹੜਾ ਪੋਟਾ ਦੌਰਾਨੇ ਪਰਵਾਜ ਖੁਰਾਕ ਖਾਣ ਤੋਂ ਬਾਅਦ ਰਾਤ ਸੁਬਾਹ ਤੱਕ ਪੋਟਾ ਹਲਕਾ ਹਲਕਾ ਨਰਮ ਰੱਖੇਗਾ ਨਾ, ਉਹ ਕਬੂਤਰ ਠੀਕ ਨਹੀਂ ਹੁੰਦਾ। ਜਿਹੜਾ ਹਰ 2 ਘੰਟੇ ਬਾਅਦ 3 ਘੰਟੇ ਬਾਅਦ ਤੁਸੀਂ ਪਾਣੀ ਦਿਖਾਉਂਦੇ ਔਰ ਪੋਟਾ ਬਿਲਕੁਲ ਇੰਜ ਟਾਈਟ ਕਰੇਗਾ ਜਿਵੇਂ ਪੱਥਰ ਹੁੰਦਾ, ਉਹ ਸੁਪਰ ਫਿੱਟ ਹੁੰਦਾ, ਨਾ ਜ਼ਾਇਆ ਹੋਏਗਾ ਟੈਂਪਰੇਚਰ ਔਰ ਨਾ ਕਿਸੇ ਕੋਲ ਜਿੱਤਿਆ ਜਾਏਗਾ। ਹੁਣ ਮੇਰੇ ਨਾਲ ਦੇ ਸਾਰੇ ਮੈਨੂੰ ਕਹਿੰਦੇ ਆ ਕੰਟਰੋਲ ਕਰੋ ਕੰਟਰੋਲ ਕਰੋ, ਲੇਕਿਨ ਮੈਂ ਕੰਟਰੋਲ ਨਹੀਂ ਕਰਦਾ, ਮੈਂ ਫਿਰ ਗੱਲ ਕਰਤੀ ਅੱਜ ਉਹ 'ਚ ਰਾਣਾ ਸਾਹਿਬ। ਇੱਕ ਚੀਜ਼ ਇਹ ਕੰਟਰੋਲ ਕਰਨ ਵਾਲੀਆਂ ਗੱਲਾਂ ਨਹੀਂ, ਨਸਲ ਦਰ ਨਸਲ ਉਸਤਾਦਾਂ ਕੋਲ ਚੀਜ਼ਾਂ ਸਾਨੂੰ ਕਨਵੇ ਹੁੰਦੀਆਂ ਆਈਆਂ, ਕਿਉਂਕਿ ਇਹ ਜਿਹੜਾ ਇਲਮ ਸਾਡੇ ਕੋਲ ਜਿਹੜਾ ਪਹੁੰਚਦਾ ਸੀਨਾ ਬਸੀਨਾ, ਅਸੀਂ ਇਹ ਜਿਹੜਾ ਇਲਮ ਜਿਸ ਦੌਰ 'ਚ ਅਸੀਂ ਹੁਣ ਇਸ ਟਾਈਮ ਬੈਠੇ ਹੋਏ ਹਾਂ ਨਾ, ਇਹ ਜਦੀਦ ਤਰੀਨ ਦੌਰ ਹੈ ਜੀ ਇਸ ਟਾਈਮ ਦਾ। ਇਹਦੇ ਵਿੱਚ ਤੁਸੀਂ ਕੋਈ ਕਿਤਾਬਾਂ ਖੋਲ੍ਹ ਕੇ ਨੈੱਟ ਕੱਢ ਕੇ ਬਹੁਤ ਸਾਰੇ ਸਵਾਲ ਉਹ ਜਵਾਬ ਕੱਢ ਸਕਦੇ ਹੋ, ਲੇਕਿਨ ਜੇ ਥੋੜ੍ਹਾ ਜਿਹਾ ਤੁਸੀਂ ਪਿੱਛੇ ਜਾਓ ਨਾ, ਅੱਜ ਤੋਂ 15 ਸਾਲ ਪਿੱਛੇ, ਉਦੋਂ ਇਹ ਚੀਜ਼ਾਂ ਨਹੀਂ ਸੀ ਹੈ। ਹਾਂਜੀ, ਉਹ ਚੀਜ਼ ਨਹੀਂ ਸੀ, ਉਦੋਂ ਤੁਹਾਡੇ ਕੋਲ ਸੀਨਾ ਬਸੀਨਾ ਕੋਈ ਚੀਜ਼ਾਂ ਪਹੁੰਚਦੀਆਂ ਸੀ, ਤੁਸੀਂ ਉਹਨਾਂ ਨੂੰ ਫੋਲੋ ਕਰਦੇ ਸੀ। ਹਾਂਜੀ, ਉਹਨਾਂ ਕੋਲ ਉਸਤਾਦ ਜੀ ਉਹਨਾਂ ਕੋਲ ਪਹੁੰਚ ਕੇ ਤੇ ਤੁਸੀਂ ਉਹਨਾਂ 'ਚ ਉਹ ਕਰਦੇ ਸੀ ਕੰਮ। ਟ੍ਰੈਂਡ ਚੇਂਜ ਆ ਥੋੜ੍ਹਾ ਜਿਹਾ, ਟ੍ਰੈਂਡ ਬਿਲਕੁਲ ਚੇਂਜ ਹੋ ਗਿਆ, ਬਿਲਕੁਲ ਚੇਂਜ ਹੋ ਗਿਆ। ਇਸ ਤਰ੍ਹਾਂ ਟ੍ਰੈਂਡ ਚੇਂਜ ਹੋਇਆ ਵਾ, ਪਹਿਲੇ ਥੋੜ੍ਹਾ ਜਿਹਾ ਇਸ ਸ਼ੌਕ ਨੂੰ ਬੜਾ ਮਾਯੂਬ ਸਮਝਿਆ ਜਾਂਦਾ ਸੀ ਜੀ। ਬਿਲਕੁਲ ਇਸ ਤਰ੍ਹਾਂ, ਮਤਲਬ ਕਿਸ ਤਰ੍ਹਾਂ ਜੀ ਕਿ ਬੰਦੇ ਕੰਮ ਲਈ ਕੰਮ ਨਹੀਂ ਕਰਦੇ, ਗਲਤ ਸ਼ੌਕ ਆ, ਇਹ ਹੈ ਉਹ ਹੈ, ਕਾਰੋਬਾਰ। ਹੁਣ ਤਾਂ ਐਸੇ ਐਸੇ ਖਾਨਦਾਨੀ ਪੜ੍ਹੇ ਲਿਖੇ ਹਾਂਜੀ ਔਰ ਸਾਹਿਬੇ ਹਸੀਅਤ ਬੰਦੇ ਸ਼ੌਕ ਦੇ ਵਿੱਚ ਨੇ ਜੀ। ਠੀਕ ਹੈ, ਜਿਹਦੀ ਵਜ੍ਹਾ ਤੋਂ ਇਹ ਸ਼ੌਕ ਬਹੁਤ ਤੇਜ਼ੀ ਨਾਲ ਤਰੱਕੀ ਕਰ ਗਿਆ। ਉਹ ਤੁਸੀਂ ਸੋਸ਼ਲ ਮੀਡੀਆ ਦਾ ਦੇਖ ਲਓ ਜਾਂ ਆਪਣਾ ਮੋਬਾਈਲ ਦੇਖ ਲਓ, ਕੋਈ ਚੀਜ਼ ਦੇਖ ਲਓ, ਮਤਲਬ ਤੁਸੀਂ ਨੈੱਟ 'ਤੇ ਬੈਠੇ ਹੋ, ਤੁਸੀਂ ਪਿੱਕ ਕਰਨ ਵਾਲੇ ਬੰਦੇ ਹੋਵੋ ਨਾ, ਅਤੇ ਤੁਹਾਨੂੰ ਮਤਲਬ ਮੁਖਤਲਿਫ ਸਾਦਾਂ ਦੀਆਂ ਗੱਲਾਂ 'ਚ ਬਹੁਤ ਤੁਸੀਂ ਗੱਲਾਂ ਪਿੱਕ ਕਰ, ਤੁਸੀਂ ਬਹੁਤ ਕੁਝ ਲੈ ਸਕਦੇ ਹੋ। ਮੈਂ ਇਹੀ ਅਰਜ਼ ਕਰ ਰਿਹਾ ਸੀ ਕਿ ਜੇ ਤੁਸੀਂ ਅੱਜ ਤੋਂ 10-15 ਸਾਲ ਪਿੱਛੇ ਜਾਂਦੇ ਹੋ ਨਾ, ਤਾਂ ਤੁਹਾਨੂੰ ਇਹ ਚੀਜ਼ਾਂ ਅਵੇਲ ਨਹੀਂ ਸੀ ਹੈ, ਲੇਕਿਨ ਅੱਜ ਤੁਸੀਂ ਇੱਕ ਟੱਚ ਦੇ ਉੱਤੇ ਬਹੁਤ ਸਾਰਾ ਇਲਮ ਕੁਲੈਕਟ ਕਰ ਸਕਦੇ ਹੋ। ਲੇਕਿਨ ਉਸ ਦੇ ਬਾਵਜੂਦ ਇਹ ਜਿਹੜੀ ਗੱਲ ਜਿਹੜੀ ਤੁਸੀਂ ਜਿਹੜੀ ਕੀਤੀ ਨਾ ਇਲਮ ਵਾਲੀ, ਜਿਹੜੀ ਇਹ ਤੁਹਾਡੀ ਥਿਊਰੀ ਨਹੀਂ ਹੈ, ਇਹ ਤੁਹਾਡਾ ਪ੍ਰੈਕਟੀਕਲ ਹੈ। ਹਾਂਜੀ, ਪ੍ਰੈਕਟੀਕਲੀ ਇਨਸਾਨ ਨੂੰ ਜਿਹੜਾ ਹਮੇਸ਼ਾ ਕਾਮਯਾਬ ਬਣਾਉਂਦਾ ਜੀ, ਔਰ ਉਹਦੇ ਚੀਵ ਬੰਦਾ ਜਦੋਂ ਪ੍ਰੈਕਟੀਕਲ ਹੁੰਦਾ ਤੇ ਉਸ ਤੋਂ। ਇੱਕ ਹੋਰ ਗੱਲ ਦੱਸਦਾ ਜੀ, ਬਿਸਮਿਲ੍ਲਾ, ਵੈਲਕਮ ਜੀ। ਕਬੂਤਰਾਂ ਨੂੰ ਜਿਹੜਾ ਡੰਡਾ ਮਾਰਨਾ, ਇਸ ਤੋਂ ਬੜਾ ਉਸਤਾਦ ਕੋਈ ਨਹੀਂ। ਡੰਡਾ ਪੀਰ ਸਭ ਤੋਂ ਬੜਾ ਉਸਤਾਦ, ਆਪੇ ਕਬੂਤਰ ਨਿਕਲਦੇ ਰਹਿੰਦੇ ਆ 19-21, ਤੁਹਾਨੂੰ ਆਪੇ ਪਤਾ, ਤੁਹਾਨੂੰ ਆਪ ਤੇ ਪਤਾ ਹੋਵੇ ਨਾ ਪੈਰਾਂ ਤੇ ਬੈਠਾ ਕਿ ਪੈਰਾਂ ਤੇ ਨਹੀਂ ਬੈਠਾ। ਬੰਦਾ ਬਾਹਰੋਂ ਹਰ ਚੀਜ਼ ਦੇਖ ਲੈਂਦਾ, ਕਬੂਤਰ ਦੀ ਦਿਲ ਨਹੀਂ ਕੋਈ ਦੇਖ ਸਕਦਾ ਕਬੂਤਰ ਦਾ। ਮੈਂ ਮੇਰਾ ਝੱਲਾ ਕਬੂਤਰ ਸੀ ਆ ਤੂਫਾਨ 'ਚ ਗਿਆ, ਮੇਰੀ ਲਾਈਫ 'ਚ ਜਿਤਨੇ ਕਬੂਤਰ ਉੜੇ ਆ, ਮਤਲਬ ਉਹਨੂੰ ਕੋਈ ਨਾ ਮਾਦੀ ਕਹਿ ਸਕਦਾ ਸੀ ਨਾ ਨਰ ਕਹਿ ਸਕਦਾ ਸੀ, ਇੰਨਾ ਯਕੀਨ ਕਰੋ। ਮੈਂ 2 ਫੜਕਾਂ ਬਿਠਾਇਆ ਵਾ ਉਹ ਕਬੂਤਰ 6:43, 6:48, 2 ਬਾਜ਼ੀਆਂ ਪਹਿਲੇ, ਬੜਾ ਟੈਂਪਰੇਚਰ ਸੀ, ਔਰ 5 ਵਜੇ ਤੋਂ ਬਾਅਦ ਸਾਡੇ ਛੇੜ ਲਾਣਾ ਵੈਲਿਡ, ਮੈਂ ਉਹਨੂੰ 6 ਲਾ ਕੇ ਬਿਠਾਉਂਦਾ ਸੀ ਕਿ ਤੂੰ ਓਵਰ ਟਾਈਮ ਨਾ ਚੱਲ ਜਾਏ, ਮੈਂ ਜੇਠ ਦੀ ਗੱਲ ਕਰ ਰਿਹਾ। ਤੇ ਮੈਂ ਉਹਦੇ ਬਾਰੇ ਜਦੋਂ ਫੜ ਕੇ ਦੇਖਦਾ ਸੀ ਕਿ ਯਾਰ ਤੇਰਾ ਦਿਲ ਕਿੱਡਾ ਹੋਏਗਾ, ਤੂੰ ਕਿਤਨਾ ਬੜਾ ਕਬੂਤਰ ਆ। 68 ਦੇ ਅੰਦਰ
ਮਤਲਬ ਤੁਸੀਂ ਦਾਣਾ ਪਾ ਸਕਦੇ ਹੋ ਜਾਂ ਹਲਕਾ ਫੁਲਕਾ। ਹਾਂਜੀ ਕਬੂਤਰਾਂ ਨੂੰ ਹਿਲਾ ਲੈਂਦੇ ਸੀ ਹੋਰ ਨਾ। ਹਾਂ ਬਿਲਕੁਲ, ਬਾਹਰ ਨਹੀਂ, ਬਾਹਰ ਤੇ ਕਦੀ ਵੀ ਨਹੀਂ ਰਿਹਾ ਨਾ, ਥਰੂ ਆਊਟ ਕਦੀ ਬਾਹਰ ਨਹੀਂ ਆਇਆ ਉਹ ਹਮੇਸ਼ਾ। ਇੱਕ ਹੋਰ ਗੱਲ ਮੈਂ ਕਰਨੀ ਚਾਹਨਾ ਇਧਰ ਕਰੋ ਜੀ, ਬਿਸਮਿਲ੍ਲਾ ਯੂਨੀਅਨ ਫੈਸਲਾਬਾਦ ਇਹ ਉਹਨਾਂ ਦੇ ਅਹੁਦੇਦਾਰ ਵੀ ਬੈਠੇ ਆ ਜੀ। ਬਿਲਕੁਲ ਗੱਲ ਸ਼ੌਕ ਦੀ ਹੋਏਗੀ ਫੇਰ ਹੋਏਗੀ ਜੀ। ਬਿਲਕੁਲ ਠੀਕ ਹੈ ਜੀ। ਮੇਰੀ ਇਹਨਾਂ ਕੋਈ ਰਿਕੁਐਸਟ ਆ ਜੀ, ਫੇਰ ਵੈਦਰ ਸਾਨੂੰ ਦੇਣ ਕਬੂਤਰ ਬਾਜੀ, ਫੇਅਰ ਵੈਦਰ। ਇਹ ਤੁਹਾਡੀ ਗੱਲ ਬੜੀ ਪੋਜ਼ਿਟਿਵ ਹੈ ਜੀ, ਫੇਅਰ ਵੈਦਰ ਦੇਣ, ਫੇਅਰ ਕੰਪੀਟੀਸ਼ਨ ਕਰਾਂ, ਫੇਰ ਮਜ਼ਾ ਆਏਗਾ ਕਬੂਤਰ ਬਾਜੀ। ਕੋਸ਼ਿਸ਼ ਕਰਕੇ ਫੇਅਰ ਵੈਦਰ ਦੇਖੋ, ਇਹ ਅੱਲਾਹ ਤਾਲਾ ਦੇ ਕੰਮ ਆ। ਦੋਸਤਾਂ ਨਾਲ, ਦੋਸਤਾਂ ਦੇ ਵਿੱਚ ਇਹ ਮਾਮਲਾਤ ਰੱਖ ਕੇ ਦੋਸਤਾਂ ਸਭ ਲਈ ਇਹ ਕਾਮਨ ਬਾਤ ਹੈ ਜੀ, ਕਾਮਨ ਬਾਤ। ਮਤਲਬ ਬਾਜੀ ਅੱਗੇ ਪਿੱਛੇ ਕਰ ਦੇਣਾ ਕੋਈ ਗੱਲ ਨਹੀਂ। ਹਾਂਜੀ ਕਾਮਨ ਬਾਤ ਹੈ, ਬਲਕਿ ਹੁਣ ਤੇ ਚੀਜ਼ਾਂ ਹੋਣੀਆਂ ਚਾਹੀਦੀਆਂ, ਤੁਹਾਨੂੰ ਬਹੁਤ ਪਹਿਲਾਂ ਮੌਸਮ ਦਾ ਪਤਾ ਲੱਗ ਜਾਂਦਾ। ਦੂਸਰੀ ਗੱਲ ਇਹ ਜੀ, ਬਿਲਕੁਲ ਸਹੀ, ਅਸੀਂ 11 ਫਿਕਸ ਬਾਜ਼ੀਆਂ ਉਡਾਉਂਦੇ, 11 ਫਿਕਸ ਕਬੂਤਰਾਂ ਦੇ ਨਾਲ ਜੀ। ਇਸੇ ਤਰ੍ਹਾਂ ਦੁਨੀਆਂ ਦਾ ਸਭ ਤੋਂ ਔਖਾ ਔਰ ਮੁਸ਼ਕਲ ਤਰੀਨ ਸ਼ੌਕ ਇਹ ਹੈ ਫੈਸਲਾਬਾਦ। ਇਸੇ ਤਰ੍ਹਾਂ ਅੱਛਾ, ਮੈਂ ਚਾਹੁੰਦਾ ਸੀ ਇਹ 'ਚ ਥੋੜ੍ਹੀ ਲਚਕ ਹੋਵੇ, ਕਿਉਂਕਿ ਮੌਸਮ ਦਾ ਹੁਣ ਕੋਈ ਐਤਵਾਰ ਨਹੀਂ ਹੁੰਦਾ, ਨੈੱਟ ਕੁਛ ਦੱਸ ਰਿਹਾ ਹੁੰਦਾ, ਅੰਧੇਰੀ ਤੂਫਾਨ ਬਾਰਿਸ਼। ਦੇਖੋ ਅਗਰ ਮੇਰੇ ਕਬੂਤਰ 6 ਫਿਰ ਰਹੇ ਹੋਣ, ਮੇਰੇ 6 ਚੱਲ ਜਾਣ ਤੇ 2 ਬੈਠੇ ਹੋਣ ਤੇ 2 ਹੀ ਰਹਿ ਗਏ ਨਾ ਮੇਰੇ ਕੋਲ, ਦੋਵਾਂ ਨਾਲ ਮੈਂ ਕੀ ਕਿਸੇ ਦਾ ਕੰਪੀਟੀਸ਼ਨ। ਜਿੱਦਾਂ ਪਿਛਲੇ ਸਾਲ 'ਚ ਬਹੁਤ ਚੀਜ਼ਾਂ ਇੰਨਾ ਹੋਇਆ, ਹਾਂਜੀ ਦੂਸਰੇ ਦੋਸਤਾਂ ਨਾਲ ਵੀ ਹੋ ਸਕਦਾ ਜੀ, ਹੋਇਆ ਬਿਲਕੁਲ ਇਸੇ ਤਰ੍ਹਾਂ ਹੀ। ਦੂਸਰੇ ਦੋਸਤਾਂ ਨਾਲ 90+ ਛੱਤਾਂ ਦੇ ਕਬੂਤਰ ਬੈਠ ਗਏ ਸੀ, ਮੈਂ ਵੀ ਦੱਸ ਦਵਾਂ ਜੀ ਠੀਕ ਹੈ। 12-1 ਦੇ ਦਰਮਿਆਨ ਗਰਮੀ ਬਹੁਤ ਸ਼ਦੀਦ ਸੀ, ਮੇਰੇ ਕਬੂਤਰ 4 ਥੱਲੇ ਆ ਕੇ ਵਾਪਸ ਚਲੇ ਗਏ ਸੀ, ਬਿਲਕੁਲ ਜਿਹਦੀ ਵਜ੍ਹਾ ਤੋਂ ਮੇਰੇ ਨਾਲ ਮਿਸਹੈਪ ਜ਼ਰਾ ਜ਼ਿਆਦਾ ਹੋ ਗਿਆ। ਥੋੜ੍ਹਾ ਜਿਹਾ ਅਪੀਲ ਮੇਰੀ ਇਹ ਹੈ, ਜਾਂ ਤਾਂ ਥੋੜ੍ਹੀ ਜਿਹੀ ਕੋਈ ਗੁੰਜਾਇਸ਼ ਇਹ ਕਰ ਦੇਣ ਕਿ ਚਲੋ ਅਗਰ ਮੌਸਮ ਵਿੱਚ ਖਰਾਬ 11 ਬਾਜ਼ੀਆਂ 'ਚ ਆ ਹੀ ਜਾਂਦਾ, ਕਬੂਤਰ ਉੱਡ ਜਾਂਦੇ, ਜ਼ਾਇਆ ਹੋ ਜਾਂਦੇ, ਚਲੋ ਕੋਈ 4-5 ਕਬੂਤਰਾਂ ਦੀ ਤਾਂ ਕੋਈ ਮਤਲਬ ਪਲੀ ਦੇਣ ਨਾ ਕਿ ਤੁਸੀਂ ਨਵਾਂ ਕਬੂਤਰ ਪਾ ਸਕਦੇ। ਸਾਹਿਬ ਇਹ ਤੁਸੀਂ ਨਾ ਮਾਮਲਾ ਡਿਸਕਸ ਕਰ ਸਕਦੇ ਹੋ ਬੈਠ ਕੇ, ਸਭ ਦੋਸਤ ਬੈਠੇ ਹੋ ਨਾ। ਹਾਂਜੀ ਰਾਏ, ਹਾਂਜੀ ਬਿਲਕੁਲ, ਤੁਸੀਂ ਇਹ ਡਿਸਕਸ ਕਰ, ਯੂਨੀਅਨ ਆਪਣਾ ਇੱਥੇ ਫੈਸਲਾ ਦੇਗੀ, ਉਹ 11 ਗਏ ਸੀ, 11 ਹੀ ਉਡਾਣੇ। ਹਾਂਜੀ ਉਹ ਤਾਂ ਉਹਦੇ ਨਾਲ ਹੀ ਹੈ ਨਾ ਸਿਲਸਿਲਾ ਸਾਰਾ। ਲੇਕਿਨ ਮੈਂ ਥੋੜ੍ਹਾ ਜਿਹਾ ਚਾਹੁੰਦਾ ਸੀ ਕਿ ਅੱਛੇ ਕੰਪੀਟੀਸ਼ਨ ਲਈ ਇਹ ਚੀਜ਼ ਫਿਰ ਵੱਧ ਰਹੀ। ਔਰ ਦੂਸਰੀ ਗੱਲ ਮੈਂ ਕਰਨੀ ਚਾਹੁੰਦਾ ਸੀ ਯੂਨੀਅਨ ਫੈਸਲਾਬਾਦ ਨੂੰ ਕਿ ਕੁਛ ਬੰਦੇ ਬਾਜ਼ੀ ਨਹੀਂ ਲਾਉਂਦੇ। ਹਾਂਜੀ ਉਹ ਬਿਲਕੁਲ ਕੱਪ ਜਿਹੜਾ ਹੁੰਦਾ ਸਾਡਾ ਯੂਨੀਅਨ ਦਾ, ਉਹਦੇ ਲਈ ਸ਼ਾਮਲ ਹੁੰਦੇ ਵਿੱਚ ਜੀ ਠੀਕ ਹੈ। ਅਤੇ ਉਹਦੇ ਲਈ ਮੈਂ ਗੱਲ ਕਰਨੀ ਚਾਹੁੰਦਾ ਸੀ ਕਿ ਟਾਈਮ ਜਿਹੜਾ ਪਹਿਲੀਆਂ 4 ਬਾਜ਼ੀਆਂ ਦਾ ਯੂਨੀਅਨ ਦਾ, ਮੈਂ ਤਾਰਕ ਸਜਾਦ ਸਾਹਿਬ ਨੂੰ ਮੈਂ ਇਹ ਕਹਿ ਰਿਹਾ ਸਿੱਧਾ ਹੀ, ਅਗਰ ਉਹ ਸੁਣ ਰਹੇ ਕਿਤੇ, 10 ਵਜੇ ਤੋਂ ਬਾਅਦ ਟਾਈਮ ਜਿਹੜਾ ਨਾ ਕਾਊਂਟ ਕੀਤਾ ਜਾਵੇ, ਸੁਬਹਾ 10 ਵਜੇ ਤੋਂ ਬਾਅਦ ਯੂਨੀਅਨ ਐਵਰੇਜ ਟਾਈਮ ਕਾਊਂਟ ਕਰੇ ਡੇਟ ਦੇ ਵਿੱਚ। ਯਾਨੀ ਕਿ ਤੁਸੀਂ ਚਾਹੁੰਦੇ ਹੋ ਕਿ 10 ਵਜੇ ਤੋਂ ਬਾਅਦ ਬੈਠੇ ਜਾਣਾ ਸ਼ੁਰੂ ਹੋਣ, ਪਹਿਲਾ ਜਾਨਵਰ ਬੈਠੇ ਜੋ ਟਾਈਮ 'ਚ, ਜਿਹੜਾ 10 ਤੋਂ ਪਹਿਲੇ ਬੈਠੇ ਉਹ ਟਾਈਮ 'ਚ ਨਾ ਟਾਈਮ 'ਚ ਨਾ, ਇੱਥੇ ਬੰਦੇ ਹੀ ਕਰਦੇ 11 ਹੀ ਬਹਿ ਗਏ 10 ਵਜੇ, ਫਿਰ 11 ਹੀ ਬਹਿ ਗਏ 10 ਵਜੇ, ਫਿਰ 11 ਹੀ ਬਹਿ ਗਏ 10 ਵਜੇ, ਮਤਲਬ ਪਲੇਅਰ ਤਾਂ ਕਿਤੇ ਰਹਿ ਗਏ, ਚੈਂਪੀਅਨ ਤਾਂ ਕੋਈ ਬਣ ਗਿਆ ਘੰਟੇ ਬਣਾ ਬਣਾ ਕੇ, ਨਾ ਉੱਡਣੇ ਨਾ ਜਾਣੇ। ਕਹਿਣ ਦਾ ਮਕਸਦ ਇਹ ਆ ਕਿ ਥੋੜ੍ਹਾ ਜਿਹਾ ਵਕਤ ਦੇ ਨਾਲ ਸਾਨੂੰ ਵੀ ਚੇਂਜ ਹੋਣਾ ਚਾਹੀਦਾ, ਥੋੜ੍ਹਾ ਜਿਹਾ ਸ਼ੌਕ ਨੂੰ ਆਸਾਨ ਕਰਨਾ ਚਾਹੀਦਾ, ਨਾ ਕਿ ਮਤਲਬ ਇਹ ਸਾਡੇ ਲਈ ਮੁਸੀਬਤ ਹੀ ਰਹੇ। ਔਰ ਮੁਨਸਫ ਜੀ ਕਾਸ਼ਿਫ ਬਾਈ ਵੀ ਤਸ਼ਰੀਫ ਲਿਆਏ ਨੇ ਜਨਾਬ, ਕਾਸ਼ਿਫ ਬਾਈ ਨਾਲ ਵੀ ਗੁਫ਼ਤਗੂ ਹੋਏਗੀ ਇਸ ਮੌਕੇ ਥੋੜ੍ਹੀ ਜਿਹੀ, ਜੇ ਸਾਡੇ ਕੋਲ ਆਏ ਗਏ ਨੇ ਜੀ ਮਾਸ਼ਾਅੱਲਾ ਜੀ। ਮੁਨਸਫ ਤੇ ਮੈਂ ਗੱਲ ਕਹਿਣੀ ਚਾਹੁੰਦਾ ਜੀ, ਰਾਣਾ ਸਾਹਿਬ ਮੈਂ ਤੁਹਾਨੂੰ ਨਾ ਇਹ ਪੁੱਛਣਾ ਚਾਹੁੰਦਾ, ਮੈਂ ਆਪ ਖੁਦ ਪੁੱਛਦਾ ਤੁਹਾਨੂੰ ਮੁਨਸਫ ਦੇ ਸਵਾਲ, ਜਦੋਂ ਤੁਸੀਂ ਇੰਨੀ ਮਿਹਨਤ ਮੁਸ਼ੱਕਤ ਕਰ ਰਹੇ ਹੋ, ਸਾਰਾ ਸਾਲ ਤੁਸੀਂ ਆਪਣਾ ਕਬੂਤਰ ਉਡਾ ਵੀ ਰਹੇ ਹੋ, ਬਣਾ ਵੀ ਰਹੇ ਹੋ, ਅਤੇ ਜਦੋਂ ਮੁਨਸਫ 'ਤੇ ਗੱਲ ਆਉਂਦੀ ਹੈ ਆਖਰ 'ਤੇ ਆਣ ਕੇ, ਉਹ ਤੁਸੀਂ ਆਮ ਦਿਹਾੜੀਦਾਰ ਬੰਦਾ ਵੀ ਭੇਜ ਦਿੰਦੇ ਹੋ 500 ਰੁਪਏ ਵਾਲਾ ਜਿਹੜਾ ਜੀ, ਠੀਕ ਆ ਜੀ। ਇਹ ਇਹ ਗੱਲਾਂ ਮੇਰਾ ਨਹੀਂ ਖਿਆਲ ਕਿ ਮੁਨਾਸਿਬ ਹੋਣ, ਇੱਥੇ ਤਾਂ ਦੁਨੀਆ ਬੜੀ ਤਰੱਕੀ ਕਰ ਗਈ ਹੁਣ ਸਾਰੀ। ਇਹ ਗੱਲ ਬਹੁਤ ਕਾਬਲੇ ਗੌਰ ਆ, ਇਹਦੇ ਵਿੱਚ ਬਾਜ਼ੀ ਤੋਂ 2 ਦਿਨ ਪਹਿਲੇ ਛੱਤ ਮਾਲਕਾਂ ਨੂੰ ਬੁਲਾਉਣਾ ਚਾਹੀਦਾ ਜੀ, ਕਦੀ ਕਿਸੇ ਦੇ ਕਹੇ ਤੋਂ ਮੁਨਸਫ ਨਹੀਂ ਪਾਉਣਾ ਚਾਹੀਦਾ ਜੀ। ਯੂਨੀਅਨ ਆਪਣਾ ਖੁਫੀਆ ਬੈਠ ਕੇ ਆਪਣੀ ਜਿਊਰੀ ਬਿਠਾ ਕੇ ਅਤੇ ਮੁਨਸਫ ਪਾਵੇ, ਕੋਈ ਕਵੇ ਮੇਰਾ ਉੱਧਰ ਪਾ ਦੇ ਉੱਧਰ ਪਾ ਦੇ, ਕਦੀ ਜ਼ਿੰਦਗੀ 'ਚ ਨਹੀਂ ਪਾਉਣਾ ਚਾਹੀਦਾ। ਮੁਨਸਫ ਆਪਣੀ ਮਰਜ਼ੀ ਨਾਲ ਯੂਨੀਅਨ ਪਾਵੇ, ਛੱਤ ਮਾਲਕਾਂ ਨੂੰ ਬੁਲਾਇਆ ਜਾਏ, ਮੁਨਸਫਾਂ ਨੂੰ ਇੱਕ ਦਿਨ ਬੁਲਾਇਆ ਜਾਏ ਬਾਕਾਇਦਾ। ਇਸ ਗੱਲ ਦਾ ਮੈਂ ਤਾਂ ਇਸ ਗੱਲ ਨੂੰ ਵਿੱਚ ਲਿਆਉਣਾ ਨਹੀਂ ਸੀ ਚਾਹੁੰਦਾ, ਲੇਕਿਨ ਹਾਲਾਤ ਇਤਨੇ ਵਿਗੜਦੇ ਜਾ ਰਹੇ ਆ, ਗੱਲਾਂ ਇਤਨੀਆਂ ਵਿਗੜਦੀਆਂ ਜਾ ਰਹੀਆਂ ਵਾ ਕਿ ਸ਼ੌਕ ਨੂੰ ਨੁਕਸਾਨ ਹੋਏਗਾ, ਬਾਕਾਇਦਾ ਹਲਫਨਾਮਾ ਹੋਣਾ ਚਾਹੀਦਾ। ਹਾਂਜੀ ਇਹ ਤੁਸੀਂ ਡਿਸਪਿਊਟਡ ਮਾਮਲਾ ਜਿੰਨੇ ਵੀ ਆ, ਮਤਲਬ ਅਸੀਂ ਛੱਤ ਮਾਲਕ ਹਾਂ, ਅਸੀਂ ਵੀ
ਮਤਲਬ ਇਸ ਗੱਲ ਦੇ ਮਤਲਬ ਜਵਾਬ ਦੇ ਅਸੀਂ ਵੀ ਹੋਵਾਂਗੇ। ਰਜ਼ਾ ਸਾਹਿਬ ਅਜ਼ਾਨ ਹੋ ਲਵੇ ਆਪਾਂ ਕੰਟੀਨਿਊ ਕਰਦੇ ਹਾਂ ਜੀ ਹਾਲੇ। ਠੀਕ ਹੈ ਜੀ ਦੋਸਤੋ, ਅਜ਼ਾਨ ਹੋ ਰਹੀ ਹੈ ਜੀ। ਅਜ਼ਾਨ ਕੇ ਬਾਅਦ ਇਨਸ਼ਾਅੱਲਾ ਕੰਟੀਨਿਊ ਕਰਤੇ ਹੈਂ ਪ੍ਰੋਗਰਾਮ ਕੋ, ਸਾਥ ਰਹੀਏਗਾ ਇਨਸ਼ਾਅੱਲਾ। ਮਜ਼ਾ ਸਾਹਿਬ ਵੀ ਤਸ਼ਰੀਫ ਲਾਏ ਹੈ ਜੀ, ਔਰ ਪਾਗਲ ਜਿਹਾ ਚੇਤਰ ਵਿਸਾਖ ਕੇ ਮੁੰਡਨ ਕਰਨਾ ਪੂਰੀ ਇਹ ਕਹਿੰਦੇ ਆ। ਮੈਂ ਨਹੀਂ ਕਿਹਾ, ਮੇਰੇ ਕੰਨ 'ਚ ਕਿਹਾ ਜਾਮ ਨੂੰ ਪੰਜੇ ਖੁਸ਼ਕ ਪੰਜੇ ਇਹ ਰਾਣਾ ਸਾਹਿਬ ਉਹ ਲੱਤ ਆ ਜਿਹ 'ਚ ਮਿਸਿੰਗ ਨਹੀਂ ਹੁੰਦੀ। ਮੈਂ ਗੱਲ ਕਰਦਾ ਹੁੰਦਾ ਗੁੱਦਾ ਗੋਸ਼ਤ ਲੱਤ 'ਚ, ਇਹ ਲੱਤ ਖਿੱਚੋ ਉੱਪਰ ਥੋੜ੍ਹੀ ਜਿਹੀ ਦੇਖੋ। ਹਾਂ ਇਹ ਮੈਂ ਬਣਾਇਆ ਨਹੀਂ, ਬਸ ਬਣ ਗਏ ਇਹੀ ਕਹਿਣਾ ਬੰਦਿਆਂ ਨੂੰ। ਗੋਸ਼ ਖੁਰਾ ਕਿਤੇ ਵੀ ਹੋਵੇ ਨਿਕੰਮਾ ਜੀ ਹੋਵੇ। ਹਾਂਜੀ ਕਿਸੇ ਸ਼ਕਲ 'ਚ ਵੀ ਹੋਵੇ।
ਤੁਹਾਨੂੰ ਜਾਦੂ ਵੀ ਦਿਖਾਣਾ ਜੀ। ਅੱਛਾ ਜੀ, ਤੁਸੀਂ ਕਹੋਗੇ ਜਾਦੂ ਹੈ, ਜਾਦੂ ਉਹ ਜਿਹੜਾ ਸਰ ਚੜ ਕੇ ਬੋਲੇ ਆ ਭੈਣ ਭਰਾ ਜੀ। ਰਾਣਾ ਸਾਹਿਬ ਜੀ ਦੋਸਤੋ ਭੈਣ ਭਾਈ ਜੇ ਕੰਟੀਨਿਊ ਕਰਤੇ ਹਾਂ ਜੀ ਫਿਰ ਜੀ ਜੀ ਰਾਣਾ ਸਾਹਿਬ। ਅੱਛਾ ਰਾਣਾ ਸਾਹਿਬ, ਇਹ ਪੰਜਾਂ ਦੇ ਮੁਤਲਕ ਅੱਗੇ ਵੀ ਗੁਫ਼ਤਗੂ ਹੋ ਚੁੱਕੀ ਹੈ। ਇਹ ਉਹ ਪੰਜਾਂ ਜਿਹ 'ਚ ਮਿਸਿੰਗ ਨਹੀਂ ਹੁੰਦੀ, ਮੈਂ ਕਲਰ ਦੀ ਗੱਲ ਨਹੀਂ ਕਰ ਰਿਹਾ। ਅੱਛਾ ਜੀ, ਮੈਂ ਲੱਤ ਦੀ ਬਰੀਕੀ ਦੀ ਗੱਲ ਕਰ ਰਿਹਾ। ਗੋਸ਼ਤ ਨਹੀਂ ਹੈ, ਇਹ ਦੇਖੋ ਖੁਸ਼ਕ ਹੱਡੀਆਂ ਜਿਹੀਆਂ ਲੱਗਦੀਆਂ, ਜਿਹਦਾ ਢਾਂਚਾ ਨਹੀਂ ਹੁੰਦਾ ਢਾਂਚਾ। ਇਹਨੇ ਜਦੋਂ ਉੱਠ ਜਾਣਾ ਨਾ ਇਹਦੇ ਬੱਚੇ ਨੇ, ਦਿਹਾੜੀ ਲਾ ਦੇਣੀ ਆ ਜ਼ਬਰਦਸਤ, ਉੱਡ ਕੇ ਹੀ ਬਹਿਣਾ। ਸਹੀ। ਅੱਛਾ, ਤੁਸੀਂ ਦਿਖਾਉਣਾ ਚਾਹ ਰਹੇ ਸੀ ਉਹ ਕਬੂਤਰ ਜਿਹੜਾ, ਇਹਦੇ 'ਚ ਕਿਹੜੀ ਖਾਸ ਚੀਜ਼ ਜਿਹੜੀ ਤੁਸੀਂ ਚਾਹੁੰਦੇ ਸੀ ਕਿ ਉਹਨੂੰ ਦਿਖਾਇਆ ਜਾਏ ਅਤੇ ਦੋਸਤਾਂ ਨੂੰ ਫਾਇਦਾ? ਲਾਤੇ ਦਾ ਕੁੰਦਾ ਜੀ, ਚਕੁੰਦਾ ਦਿਖਾਓ ਜੀ ਸਾਨੂੰ ਇਹਦਾ ਲਾਜ਼ਮੀ। ਕੁੰਦਾ ਇਹਦੀਆਂ ਅੱਖਾਂ ਦੇ ਉੱਤੇ ਨਾ ਜਿਹੜਾ ਗੁਲੀਆਂ ਲਾਲ, ਅਤੇ ਅੱਗੋਂ ਗਲਾ ਵੀ ਚੈੱਕ ਕੀਤਾ ਖੋਲ ਕੇ ਅੰਦਰੋਂ ਵੀ ਲਾਲ, ਰੇਸ਼ਮ ਫੜ ਲਈ ਕੱਢੀ ਨਰ ਜਿਹੜੇ ਨਿਕਲਦੇ ਜਾਦੂਗਰ ਜੀ, ਇਹਨਾਂ ਦਾ ਲਾਲ ਬੁੱਲੀਆਂ ਵਾਲਾ ਨਾਂ ਨਹੀਂ ਸੀ ਹੋਣਾ ਚਾਹੀਦਾ, ਖੁਦਾ ਬਖਸ਼ ਰੱਖਣਾ ਚਾਹੀਦਾ ਸੀ ਬਰੀਦ ਨਾਲ। ਇਹ ਯਕੀਨ ਕਰੋ ਇਹ ਅੱਲਾ ਤਾਲਾ ਨੇ ਮੈਨੂੰ ਅਤਾ ਕੀਤੇ। ਅੱਛਾ, ਬੇਸਿਕਲੀ ਬਣਾਇਆ ਨਹੀਂ ਬਣਦੇ ਰਾਣਾ ਸਾਹਿਬ, ਕਿਹੜੇ ਕਬੂਤਰ ਨੇ ਬੇਸਿਕਲੀ? ਰੰਗ ਤੁਸੀਂ ਇਹਨਾਂ ਨੂੰ ਆਪ ਦਿੱਤਾ ਜਿਹੜਾ? ਮੈਂ ਨਾ, ਮੈਂ ਕਿੱਥੇ ਦੇਤਾ, ਅੱਲਾ ਨੇ ਦਿੱਤਾ ਤੁਹਾਨੂੰ, ਇਹਦਾ ਮਾਂ ਪਿਓ ਦਿਖਾਉਣਾ ਵਾ, ਮਤਲਬ ਉਹ ਜਾਲਦਾਰ ਕਬੂਤਰ ਨੇ। ਸਹੀ, ਕੱਲ 8 ਗੋਲੀਆਂ ਤੇ 3 ਕੈਪਸੂਲ, ਬਿਲਕੁਲ ਠੀਕ, ਜ਼ਬਰਦਸਤ। ਹਾਂ, 8 ਗੋਲੀਆਂ ਕੈਪਸੂਲ ਜੀ। ਭਾਈ ਕਾਸ਼ਿਫ ਸਾਹਿਬ ਵੀ ਤਸ਼ਰੀਫ ਲਿਆਏ ਨੇ ਜੀ, 2 ਮਿੰਟ ਮੈਂ ਭਾਈ ਕਾਸ਼ਿਫ ਨਾਲ ਕਰ ਲਾਂ ਜੀ। ਹਾਂਜੀ, ਜੀ ਜੀ ਰਾਓ ਸਾਹਿਬ, ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਜੀ, ਜੀ ਉਸਤਾਦ ਰਾਓ ਕਾਸ਼ਿਫ ਸਾਹਿਬ ਨਾਲ ਜੀ ਮੇਰੀ ਪਹਿਲੀ ਮੁਲਾਕਾਤ ਹੈ ਜੀ, ਔਰ ਵੈਸੇ ਤਾਂ ਸਾਡਾ ਪ੍ਰੋਗਰਾਮ ਅੱਜ ਕਬੂਤਰ ਪਰਵੀ ਦਾ ਹਟ ਕੇ ਨਹੀਂ ਸੀਗਾ, ਸਿਰਫ ਇੱਕ ਫਰੈਂਡਲੀ ਸੀਗਾ ਜੀ। ਜੀ ਰਾਓ ਸਾਹਿਬ, ਤੁਸੀਂ ਕੀ ਫਰਮਾਉਂਦੇ ਹੋ ਜੀ ਕਬੂਤਰ ਪਰਵੀ ਦੇ ਹਵਾਲੇ ਨਾਲ, ਤੁਸੀਂ ਕੋਈ ਟਿਪ ਦੇ ਦਿਓ ਇਹਨਾਂ ਦੋਸਤਾਂ ਨੂੰ? ਟਿਪ ਇਹੀ ਹੈ ਜੀ ਕਿ ਆ ਜਾ ਕੇ ਇਮਾਨਦਾਰੀ ਕਰੋ ਆਪਣੇ ਆਪ ਨਾਲ ਜੀ, ਠੀਕ ਹੈ, ਆਪਣੇ ਆਪ ਨੂੰ ਧੋਖੇ 'ਚ ਨਾ ਰੱਖੋ ਬਿਲਕੁਲ ਵੀ, ਆਪਣਾ ਕਬੂਤਰ ਆਪਣੀ ਸਕਰੂਟਨੀ ਆਪ ਕਰੋ ਕਿ ਤੁਹਾਡਾ ਕਬੂਤਰ ਕਿੱਥੇ ਨਿਕਲਦਾ, ਉਹਨੂੰ ਆਪਣਾ ਵਾਚ ਕਰੋ ਕਿ ਕਦੀ ਗੰਦਾ ਤਾਂ ਨਹੀਂ ਆਇਆ, ਠੀਕ ਹੈ। ਤੁਹਾਡੀ ਸਕਰੂਟਨੀ ਜਿਹੜੀ ਹੋਏਗੀ ਮਹੀਨੇ ਦੀ, 2 ਮਹੀਨੇ ਦੀ, ਕਬੂਤਰ ਦੇ ਤੁਸੀਂ ਪੜਕਾ ਥੱਲੇ ਬੈਠ ਕੇ ਲਵੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਮੁਨਸਬੀ ਦਾ ਰੌਲਾ ਹੀ ਨਹੀਂ ਰਹਿਣਾ। ਔਰ ਅਲਹਮਦੁਲਿਲਾ ਜਦੋਂ ਦੇ ਕਬੂਤਰ ਉਡਾ ਰਹੇ ਸਾਡਾ ਕਦੀ ਅਲਹਮਦੁਲਿਲਾ 0 ਤੋਂ ਥੱਲੇ ਕਬੂਤਰ ਨਹੀਂ ਆਇਆ, ਅਸੀਂ ਉਦੋਂ ਹੀ ਆਵਾਜ਼ ਦਿੱਤੀ ਜਦੋਂ ਬੰਦਿਆਂ ਨੂੰ ਨਜ਼ਰ ਨਹੀਂ ਆਉਂਦਾ। ਅਸੀਂ 2013 'ਚ ਗਾਲਬਨ ਪਹਿਲੇ, ਫਿਰ ਮਾਮਲਾ ਸਾਡੇ ਹੋਰ ਤਰ੍ਹਾਂ ਦੇ ਸੀ, ਅਸੀਂ ਕਬੂਤਰਬਾਜ਼ੀ ਕਰ ਨਹੀਂ ਸਕੇ ਜੀ, ਬਾਜ਼ੀ ਖੇਡਦੇ ਸੀ ਅਸੀਂ ਨਵੀਂ ਗੱਲ ਹੈ ਜੀ, ਜਿਹੜਾ ਕਲਰ ਅਸੀਂ ਦੇਖ ਰਹੇ ਹਾਂ ਥਰੂ ਆਊਟ ਜੀ ਫਰਾਂਸੀਆ ਦਾ, ਉਹ ਕਹਿ ਰਹੇ ਰਾਣਾ ਸਾਹਿਬ ਉਹ ਫਰਾਂਸੀ ਹੈ ਹੀ ਨਹੀਂ ਜੀ,
ਨਹੀਂ ਜੀ ਮੈਲੀਆਂ ਦੀ ਗੱਲ ਨਹੀਂ ਹੋ ਰਹੀ ਆ, ਕਲਰ ਵੀ ਜਿਹੜਾ ਨਜ਼ਰ ਆ ਰਿਹਾ ਸਿਰ ਫਿੱਕਾ ਥੱਲੋਂ ਗਹਿਰਾ ਜੌਂਸਣਾ ਨਾ ਹੋਵੇ, ਉਹ ਫਰਾਂਸੀਆ ਹੀ ਵੀ ਹੈਗਾ ਵਾ, ਇਹ ਚਿੱਟੇ ਦਾਗਾਂ ਵਾਲੇ ਇਨਬਰੀਡ ਆ। ਰਾਣਾ ਸਾਹਿਬ ਦੇਖੋ ਨਾ ਜਿਹਨੂੰ ਅਸੀਂ ਕਹਿੰਦੇ ਮੌਜ ਪੈ ਰਹੇ, ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਹੁਣ ਪਹਿਲੇ ਨਹੀਂ ਸੀ ਹੁੰਦੇ, ਇਹ ਆਉਂਦੇ ਜੀ ਫਰਾਂਸੀਸੀਆਂ ਦੇ ਕੋਲ, ਇਹ ਆਉਂਦੇ ਜਦੋਂ 5-7 ਸਾਲ ਦੇ ਜਦੋਂ ਹੋ ਜਾਂਦੇ, ਹਾਂਜੀ ਪੁਰਾਣੇ ਹੋ ਗਏ ਫਿਰ ਪਰ ਨਿਕਲਣੇ ਸ਼ੁਰੂ ਹੋ ਜਾਂਦੇ ਇਹਨਾਂ ਦੇ ਵਿੱਚੋਂ। ਠੀਕ ਹੈ ਜੀ, ਜੀ ਰਾ ਕਸ਼ ਭਾਈ ਇਹ ਕੀ ਜੀ, ਇਹ ਵੀ ਫਰਾਂਸੀ ਹੈ ਜੀ। ਅੱਛਾ ਜੀ, ਅੱਛਾ ਠੀਕ ਹੋ ਗਿਆ, ਬਹੁਤ ਬੜਾ ਜੀ, ਮਾਸ਼ਾਅੱਲਾ ਮੇਰਾ ਫੇਵਰਟ ਜੀ, ਠੀਕ ਹੋ ਗਿਆ। ਸਭ ਤੋਂ ਬੜਾ ਖਿਡਾਰੀ ਜਿਨ੍ਹਾਂ ਦੇ ਕੋਲ ਹੈ ਸੀ ਨਾ ਸਾਡੇ ਕੋਲ ਡਾਇਰੈਕਟ ਉਹਨਾਂ ਕੋਲ ਆਏ, ਜਿਨ੍ਹਾਂ ਦੇ ਕੋਲ ਸੀ ਜਿੱਥੇ ਜੌਨ ਸਾਹਿਬ ਆਪ ਆਏ ਸੀ, ਕਬੂਤਰਬਾਜ਼ੀ ਕੀਤੀ ਹੈ ਸਾਡੇ ਕੋਲ ਉੱਥੋਂ ਆਇਆ। ਅੱਛਾ, ਇਹ ਸਟਾਰਟ ਦੇ ਵਿੱਚ ਲਾਈਟ ਕਲਰ ਨਿਕਲਦੇ ਨੇ ਜਾਂ ਇਸ ਤਰ੍ਹਾਂ ਗਹਿਰੇ ਨਹੀਂ ਹੁੰਦੇ ਨੇ? ਬਿਲਕੁਲ ਮੱਧਮ ਹੁੰਦੇ ਹਨ, ਬਿਲਕੁਲ ਸਹੀ, ਆਹਿਸਤਾ ਆਹਿਸਤਾ ਸਿਰ ਫਿੱਕੇ, ਫਿਰ ਗਹਿਰੇ ਹੁੰਦੇ, ਫਿਰ ਗਹਿਰੇ ਹੁੰਦੇ, ਬਿਲਕੁਲ ਸਹੀ, ਜਾਲੀ ਜੁਲੀਦਾਰ ਇਹਨਾਂ ਦੀਆਂ ਅੱਖਾਂ ਕੋਈ ਨਹੀਂ ਇੰਨੀਆਂ ਹੁੰਦੀਆਂ, ਸਫੈਦ ਆਪਣੇ ਕਬੂਤਰ ਇਸ ਤਰ੍ਹਾਂ ਜੀ। ਜੀ ਰਾਣਾ ਸਾਹਿਬ ਕੋਈ ਹੋਰ ਸ਼ੌਕ ਵਾਲੇ ਹੋਏਗਾ ਹੋਰ ਜੀ? ਬਿਲਕੁਲ ਹੋਏਗਾ ਜੀ, ਬਿਲਕੁਲ, ਹਾਂਜੀ ਹੋ ਰਿਹਾ ਜੀ, ਠੀਕ ਹੈ, ਤੁਹਾਨੂੰ ਮੈਂ ਇੱਕ ਇੱਕ ਪੀਸ ਦਿਖਾ ਰਿਹਾ ਜੀ, ਠੀਕ ਹੈ, ਬਿਲਕੁਲ ਠੀਕ ਹੈ। ਇਹ ਤੁਹਾਡੇ ਕੋਲ ਕਿਉਂ ਦੇ ਨੇ ਰਾਣਾ ਸਾਹਿਬ ਇਹ ਕਬੂਤਰ ਜਿਹੜੇ ਫਰਾਂਸੀ? ਜਿਨ੍ਹਾਂ ਕੋਲ ਮੈਨੂੰ ਆਏ ਨਾ ਜੀ, ਉਹਨਾਂ ਕੋਲ 50 ਸਾਲ ਹੋ ਗਏ ਆ, ਮੇਰੇ ਕੋਲ 22-23 ਸਾਲ ਖੁਦ। ਅੱਛਾ, ਤੇ ਤੁਸੀਂ ਰਾਣਾ ਸਾਹਿਬ ਪ੍ਰੋਪਰ ਸ਼ੌਕ ਕਿਉਂ ਦਾ ਸ਼ੁਰੂ ਕੀਤਾ ਤੁਸੀਂ ਜਦੋਂ ਦਾ, ਮਤਲਬ ਤੁਸੀਂ ਇੰਨ ਹੋਏ ਹੋ ਇਸ ਵਿੱਚ? ਸ਼ੌਕ ਬੜਾ ਸੀ, ਪ੍ਰੋਪਰ ਸ਼ੌਕ ਜਿਹੜਾ ਨਾ ਜੀ 11-12 ਤੋਂ ਸ਼ਹਿਰ ਵਾਲਾ ਸ਼ੌਕ, ਬੜਾ ਸ਼ੌਕ ਇਹ 2012 ਚ, ਹਾਂਜੀ ਇਹਦੋਂ ਸ਼ੁਰੂ ਕੀਤਾ, ਇੱਥੋਂ ਹੀ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਤੁਸੀਂ ਸ਼ੌਕ ਮੈਂ ਸਾਰੀ ਜ਼ਿੰਦਗੀ ਦਾ ਹੀ ਕਰ ਰਹੇ ਹਾਂ ਜੀ, ਵਾਂਡੇ ਖੇਡ ਲੈਣੇ, ਸਕੂਲ ਗੋਇੰਗ ਸੀ, ਕਾਲਜ ਗੋਇੰਗ ਸੀ, ਤੁਹਾਨੂੰ ਪਤਾ ਫਿਰ ਘਰੋਂ ਵੀ ਥੋੜ੍ਹੀ ਜਿਹੀ ਖਿੱਚ ਧੂ ਚੱਲਦੀ ਰਹਿੰਦੀ ਹੈ, ਜਦੋਂ ਇੰਡੀਪੈਂਡੈਂਟ ਹੋਏ ਫਿਰ ਸ਼ੌਕ ਸ਼ੁਰੂ ਹੋ ਗਿਆ, ਪਰ ਆਪਾਂ ਸ਼ੌਕ 12 ਤੋਂ ਸ਼ੁਰੂ ਹੋ ਗਿਆ ਜੀ। ਇਹ ਜਿਹੜੇ ਫਾਮੋਸ ਜਿਹੜੇ ਨੇ ਇਹ ਜ਼ੁਲਫਾਰ ਫਰਾਂਸੀ ਆ, ਇਹ ਆਪਣਾ ਅਮਜਦ ਭਾਈ, ਹਾਂਜੀ ਬੱਚਾ ਲੈ ਜਾਂਦੇ ਇੱਥੇ ਮਾਰ ਜੀ, ਉਹਨਾਂ ਯਾਰ ਇਹ ਰਿਹਾ ਹੀ ਨਹੀਂ, ਸਾਲ ਦਾ ਹੋ ਗਿਆ ਨਹੀਂ ਜੀ, 2 ਸਾਲ ਹੋ ਗਏ ਆ ਰਹੇ ਹੀ, 2 ਸਾਲ ਦਾ ਜਿਹੜਾ ਪੁੱਤਰ ਨਾ ਕੋਈ ਵੀ ਨਾ ਸਾਲ, ਫਿਰ ਆਪਣਾ ਕਲਰ ਰਿਪੀਟ ਕਰੇ। ਜੀ ਮਾਸ਼ਾਅੱਲਾ, ਇਹ ਜੀ ਸੈਕੰਡ ਚੈਂਪੀਅਨ ਅਸੂ ਰਾਣਾ ਸ਼ਹਿਜ਼ਾਦ ਸਾਹਿਬ, ਕੀ ਹਾਲ ਹੈ ਜੀ? ਸਭ ਵਧੀਆ ਜੀ, ਸ਼ਹਿਜ਼ਾਦ ਭਾਈ ਕੀ ਹਾਲ ਹੈ ਜੀ? ਠੀਕ ਹੋ? ਮਾਸ਼ਾਅੱਲਾ ਬਹੁਤ ਖਿਦਮਤ ਕਰ ਰਹੇ, ਕੀ ਹੈ? ਬਹੁਤ ਕੁਛ ਆ, ਆਓ ਜੀ ਤੁਸੀਂ ਖਿਦਮਤ ਕਰ ਰਹੇ, ਵੱਡਾ ਭਾਜੀ ਬੈਠਾ ਦੇਖ ਲਿਆ ਉਹਨੇ ਫੇਸਬੁੱਕ ਤੇ, ਨਹੀਂ ਵੇਖਿਆ ਜੀ ਕਿਹਦੇ ਮਨੋਂ, ਮੈਂ ਉਹ ਨਹੀਂ ਹੋਇਆ ਸਹੀ, ਜਿਹੜਾ ਸਿਆਸੀ ਪਿਆਰ ਜੀ ਨਹੀਂ ਯਾਰ, ਇਹ ਵੱਡੇ ਪੀਰਾਂ ਦਾ ਕੀਤਾ, ਮੈਂ ਕਿਹਾ ਦੇਖ ਲਿਆ ਇਸ ਲਈ ਫੋਨ ਆਇਆ, ਨਹੀਂ ਯਾਰ ਮੈਂ ਦੁਕਾਨ ਤੋਂ ਨਾ ਯਾਰ, ਮੇਰਾ ਕਬੂਤਰ ਇਹ ਯਾਰ, ਲਓ ਜੀ ਰਾਣਾ ਸਾਹਿਬ ਦੇ ਰਿਦਿਆ ਛੱਡੀ ਜਰਾ, ਮੁੰਨਾ ਸਾਹਿਬ ਨੇ ਉਹ ਯਾਰ ਇੱਕ ਕੁੰਡੇ ਦੇ ਬੜੀ ਬਹਿਸ ਹੋ ਰਹੀ ਸ਼ੁਰੂ ਕਰੋ ਜੀ, ਤੋਂ ਨਯਾਬ ਕਬੂਤਰ ਉਹਨਾਂ ਦਾ ਜੇ ਪਾਰੇ ਦੇ ਆ ਗਏ ਆ ਤੇ ਆ ਦਿਖਾਓ ਜੀ ਕੁੰਡਾ ਬੰਨਿਆ ਨੂੰ, ਇੱਕ ਮਿੰਟ ਇੱਕ ਲਾਈਟ, ਹਾਂ ਇਹ ਰੋਸ਼ਨੀ ਜ਼ਿਆਦਾ ਆ ਗਈ, ਐ ਲਓ ਜੀ ਜੀ, ਜ਼ਬਰਦਸਤ ਜ਼ਬਰਦਸਤ, ਇਹ ਨਹੀਂ ਫਰਾਂਸੀ ਦਾ ਕੋਲ ਬਿਲਕੁਲ ਜਸਟ ਲਾਈਕ ਇੱਕ ਤਰ੍ਹਾਂ ਦੇ ਸਾਰੇ, ਤੁਹਾਨੂੰ ਆ ਦੇਖ ਲਓ, ਇਹ ਬਾਪ ਆ ਇਹ ਬੇਟੀ ਆ,
ਇਹ ਮੈਂ ਬੰਨ ਬੰਨ ਛੱਡਦਾ ਰਿਹਾ ਹਨੇਰੇ ਜਲਾਉਣ ਲਈ, ਪਰ ਮੇਰੇ ਕੋਲ ਬੈਠੀ ਨਹੀਂ ਛੱਤੇ ਹੈ। ਇਹ ਮੇਰਾ 25 ਨੰਬਰ ਜੋੜਾ ਬਹੁਤ ਅੱਛਾ। ਵੈਸੇ ਰਾਣਾ ਸਾਹਿਬ, ਇਹ ਮੋਤੀਆਂ ਵਾਲੇ ਟੈਪ ਕਬੂਤਰ ਮਹਿਸੂਸ ਹੁੰਦੇ ਨੇ ਜਿਹੜੇ, ਜਿੱਦਾਂ ਸ਼ਬਦ ਮੋਤੀਆਂ ਵਾਲੇ ਹੁੰਦੇ ਨੇ, ਹਾਂਜੀ, ਕਿਆ ਆਇਆ ਫਰਾਂਸੀ ਹੈ ਅਤੇ ਮੋਤੀਆਂ ਵਾਲੇ ਇੱਕ ਤਰ੍ਹਾਂ ਦੇ ਕਬੂਤਰ ਨੇ? ਦੇਖੋ ਜੀ, ਲਾਲ ਮੋਤੀਆਂ ਵਾਲੇ ਨਹੀਂ ਜੀ, ਸ਼ਬਦ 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 ਇਸ ਤਰ੍ਹਾਂ ਮਹਿਸੂਸ ਹੁੰਦਾ ਨੇ, ਲਾਲ ਅਤੇ ਕਲਰ ਹੀ ਹੋ ਰਿਹਾ ਨਾ। ਤਕਰੀਬਨ ਫਰਾਂਸੀ ਕਬੂਤਰ ਵੀ ਮੋਤੀਆਂ ਵਾਲੇ ਸੀ, ਤੁਸੀਂ ਸਹੀ ਕਿਹਾ ਜੀ, ਹੁਣ ਮੈਨੂੰ ਲੱਗਦਾ ਨਹੀਂ, ਠੀਕ ਹੈ ਜੀ, ਤੁਹਾਡੀ ਗੱਲ ਠੀਕ ਹੈ। ਇਹ ਥਰੂ ਆਊਟ ਕਬੂਤਰ ਚੁੱਕੇ ਇੱਕ ਹੀ ਨੇ ਤਕਰੀਬਨ ਨਸਲ, ਜਿਹੜੀ ਪੱਠੀ ਹੁਣ ਉੱਡਦੀ ਸੀ ਨਾ ਨੋਕੀ ਡੇਟ ਦੀ ਬਾਜੀ 'ਚ, ਇਹ ਹੁਣ ਕਬੂਤਰ ਅਗਰ ਅਸੀਂ ਅੱਜ ਦਿੰਦੇ ਹਾਂ 11-12 ਵਜੇ, ਇਹਦੇ ਨਸਲ ਬਾਈ ਰਾਮ ਸਾਹਿਬ, ਗੱਲ ਇਹ ਹੈ ਇਹ ਰੱਖ ਹੁੰਦਾ ਜਿਹੜਾ ਨਾ, ਜਿੱਦਾਂ ਉੱਪਰ ਪੇਂਟ ਬਿਲਕੁਲ ਇਸ ਤਰ੍ਹਾਂ, ਕਈ ਬੰਦੇ ਸੋਹਣੇ ਤੇ ਪੇਂਟ ਕੀਤਾ, ਮੇਰਾ ਮਾਹੌਲ ਤਾਂ ਨਾ ਕੁੱਬਾ ਜਾਣ, ਜਦੋਂ ਲੱਤਾਂ ਦੇਖਦੇ ਨਾ ਸਾਰੇ ਇੱਕ ਦੂਜੇ, ਕਹਿੰਦਾ ਨਹੀਂ ਨਹੀਂ ਰੰਗ ਕੀਤੇ ਨਿਸ਼ਾਨੀ ਲਾਈ ਸਾਡੇ ਘਰ ਦੇ, ਉਹ ਵੀ ਪਾਣੀ ਥੁੱਕ ਲਾ ਰਿਹਾ ਜੈ ਘਰ ਦੇ ਰੰਗ ਲਾਦਾ। ਅਸਲ 'ਚ ਤੁਹਾਨੂੰ ਨਾ ਸਾਨੂੰ ਅਸੀਂ ਵੀ ਲੱਤਾਂ ਲੁੱਤਾਂ ਧਿਆਨ ਕਰਦੇ, ਸਾਡੀ ਆਪਣੀ ਬਰੀਡ ਹੈ ਇੰਨੀ ਦੇਰ ਤੋਂ, ਉਹ ਮੇਰੇ ਕੋਲ ਇੱਕ ਦੋਸਤ ਆਏ, ਉਹ ਮਰੀਦ ਕਹਿੰਦੇ ਸੀ ਉਸਤਾਦ, ਉਹ ਨਾ ਵਾਪਸ ਛੱਡਣ ਜਾ ਰਹੇ ਨੇ ਗੱਡੀ 'ਚ ਬੈਠੇ, ਮੈਨੂੰ ਕਹਿੰਦੇ ਯਾਰ ਤੁਹਾਡੇ ਕਬੂਤਰਾਂ ਦੀ ਇੱਕ ਗੱਲ ਮੈਨੂੰ ਬੜੀ ਪਸੰਦ ਹੈ, ਅਜ਼ੀਮ ਦੇ ਰਾਹ ਉਸਤਾਦ ਜ਼ਹੀਰ, ਮੈਨੂੰ ਕਹਿੰਦੇ ਯਾਰ ਇੱਕ ਤੇਰੀ ਕਬੂਤਰਾਂ ਦੀ ਉੜਨ ਵਾਲੇ ਵੀ ਦੇਖੇ, ਜੋੜਿਆਂ ਵਾਲੇ ਵੀ ਦੇਖੇ, ਇੱਕ ਬੜੀ ਵੱਡੀ ਖੂਬੀ ਜਿਹੜੀ ਕਿਸੇ ਕਬੂਤਰਬਾਜ਼ ਕੋਲ ਇੱਕ ਅੱਧੀ ਹੁੰਦੀ ਹੈ ਤੁਹਾਡੇ ਸਾਰਿਆਂ ਦੇ ਉੜਨ ਵਾਲਿਆਂ ਦੀ, ਉਹ ਕੀ ਕਹਿੰਦਾ ਉਹਨਾਂ ਦੀਆਂ ਕਾਲੀਆਂ ਸਿਆਹ ਲੱਤਾਂ ਆ ਸਾਰਿਆਂ ਦੀ, ਉਹ ਮੈਂ ਵਾਪਸੀ ਦੇ ਆ ਕੇ ਚੈੱਕ ਕੀਤਾ, ਮੈਂ ਕਿਹਾ ਉਹ ਯਾਰ ਸਹੀ ਸਹੀ ਖੁਦਾ ਦੀ ਕਸਮ, ਅੰਦਰੂਨ ਸਿੰਘ ਜਾਓਗੇ ਤੁਸੀਂ, ਕਿਹਾ ਕਿ ਮਤਲਬ ਇਹ ਲੱਤਾਂ ਦੇ, ਇਹਦਾ ਮਤਲਬ ਆ ਕਿ ਗਰਮੀ ਔਰ ਖੁਸ਼ਕ ਮੌਸਮ 'ਚ ਉੱਡਣ ਵਾਲੇ ਕਬੂਤਰਾਂ ਦੀਆਂ ਲੱਤਾਂ ਇਸ ਰੰਗ ਦੀਆਂ ਹੋਣੀਆਂ, ਇਹ ਹੋਣੇ ਚਾਹੀਦੇ ਨੇ ਜੀ, ਬਿਲਕੁਲ ਮੈਨੂੰ ਲੱਗ ਰਿਹਾ। ਔਰ ਫਿਰ ਇੱਕ ਹੋਰ ਚੀਜ਼ ਵੀ ਜੇ ਅੱਗੇ ਗੱਲ ਇੱਕ ਹੋਰ ਇੱਥੋਂ ਲੈ ਲਓ ਨਾ ਅੱਗੇ ਨਾਲ ਹੋਰ, ਔਰ ਉਹ ਜਿੰਨੇ ਵੀ ਬਰਡ ਇੱਦਾਂ ਦੇ ਗਏ ਨੇ ਉਹਨਾਂ ਦਾ ਮਾਖਦ ਜਿਹੜਾ ਜਾਂ ਤਾਂ ਫੈਸਲਾਬਾਦ ਹੈ ਅਤੇ ਜਾਂ ਫਿਰ ਸਿਆਲਕੋਟ ਹੈ ਜੀ, ਜੇ ਤੁਸੀਂ ਬੈਕ 'ਤੇ ਚੱਲੋਗੇ ਨਾ ਉਹਨਾਂ ਦੇ, ਜਦੋਂ ਦੋਸਤਾਂ ਨਾਲ ਗੁਫ਼ਤਗੂ ਹੁੰਦੀ ਹੈ ਇਸ ਟੌਪਿਕ ਦੇ ਉੱਤੇ, ਉਹ ਹਮੇਸ਼ਾ ਇਹ ਬਿਆਨ ਕਰਦੇ ਫੈਸਲਾਬਾਦ ਦਾ ਜ਼ਿਕਰ ਕਰਦੇ ਜਾਂ ਫਿਰ ਉਹ ਸਿਆਲਕੋਟ ਦਾ ਜ਼ਿਕਰ ਕਰਦੇ, ਔਰ 25 ਸਾਲ ਪਹਿਲਾਂ, 30 ਸਾਲ ਪਹਿਲਾਂ, 35 ਸਾਲ ਪਹਿਲਾਂ ਕਈ ਦੋਸਤ ਮੈਨੂੰ ਐਸੇ ਮਿਲੇ ਨੇ ਜਿਨ੍ਹਾਂ ਨੇ 30-35 ਸਾਲ ਪਹਿਲਾਂ ਦੇ ਉਹ ਬਰਡ ਲੈ ਕੇ ਗਏ ਨੇ ਔਰ ਥਰੂ ਆਊਟ ਸਾਰੇ ਜੀ। ਰਣ ਸਾਹਿਬ ਹੁਣ ਕੀ ਦਿਖਾ ਰਹੇ ਜੀ? ਜੀ ਵੱਡਾ ਕਬੂਤਰ ਦਿਖਾਇਆ ਜਾ ਰਿਹਾ ਜੀ, ਜੀ ਜ਼ਬਰਦਸਤ ਜੀ। ਉਸਤਾਦ ਰਾਣਾ ਮੁੰਨੇ ਦੀ ਛੱਤ 'ਤੇ ਇਸ ਟਾਈਮ ਲਾਈਵ ਹਾਂ ਤੁਹਾਡੇ ਨਾਲ ਜੀ, ਔਰ ਸ਼ੌਕ ਦਾ ਸਿਲਸਿਲਾ ਜਾਰੀ ਹੈ ਜੀ। ਰਾਣਾ ਸਾਹਿਬ ਅੱਜ ਆਪਣੇ ਬਿਹਤਰੀਨ ਜਿਹੜੇ ਬਰਡ ਨੇ, ਬਰੀਡਰ ਨੇ ਸਾਰੇ, ਉਹਨਾਂ ਦਾ ਸ਼ੌਕ ਕਰਵਾ ਰਹੇ ਨੇ ਸਾਨੂੰ? ਹਾਂ ਜੀ, ਇਹ ਤਾਂ ਸਹੀ ਹੈ, ਔਰ ਸਹੀ ਗੱਲ ਯਕੀਨਨ ਤੁਸੀਂ ਇਹ 'ਤੇ ਮਿਹਨਤ ਮੁਸ਼ਕਤ ਕਰ ਰਹੇ ਹੋ, ਇੱਕ ਇੱਕ ਦਾ ਚੁਣਾਵ ਕਰ ਰਹੇ ਹੋ ਅਤੇ ਅੱਛੇ ਤੁਹਾਡੇ ਰਿਜ਼ਲਟ ਵੀ ਅੱਛੇ ਤੁਹਾਡੇ ਆ ਰਹੇ, ਬਿਲਕੁਲ ਇਸੇ ਤਰ੍ਹਾਂ ਹੀ, ਸਾਨੂੰ ਮਾੜਾ ਕਬੂਤਰ ਵਾਰਾ ਹੀ ਨਹੀਂ ਖਾਂਦਾ, ਤੁਹਾਡਾ ਕੰਪੀਟੀਸ਼ਨ ਬਹੁਤ ਜ਼ਿਆਦਾ, ਤੁਹਾਡਾ ਕੰਪੀਟੀਸ਼ਨ ਬਹੁਤ ਜ਼ਿਆਦਾ ਜੀ। ਦੋਸਤੋ ਇੱਕ ਬਹੁਤ ਹੀ ਨਫੀਸ ਗੋ ਕੇ ਸਾਰੇ ਅੱਛੇ ਆ, ਲੇਕਿਨ ਬਹੁਤ ਪਿਆਰਾ ਇੱਕ ਬਰਡ ਆ ਰਿਹਾ ਜੀ, ਇਹ ਰਾਣਾ ਸਾਹਿਬ ਦੇ ਪਸੰਦੀਦਾ ਜੀ, ਅਭੀ ਚਿੱਟਾ ਦੇਖਿਆ, ਇਹਨਾਂ ਦੇ ਵਿੱਚੋਂ ਸਾਰਿਆਂ ਨੇ ਮੱਗਰ
ਕਬੂਤਰ ਦਾ ਵੀ ਸ਼ੌਕ ਕਰੋ ਜੀ, ਤੁਹਾਨੂੰ ਏਦਾਂ ਦੇ ਅੱਛੇ ਕਬੂਤਰ ਘੱਟ ਦੇਖਣ ਚ ਮਿਲਣਗੇ ਜੀ। ਸਭ ਸ਼ੌਕ ਕਰੋ ਮੋਬਾਇਲ ਚ ਮਹਿਸੂਸ ਹੋ ਰਿਹਾ ਨਹੀਂ ਹੋ ਰਿਹਾ, ਮੇਰੇ ਹੱਥਾਂ ਦੇ ਵਿੱਚ ਥਤਰਾਹਟ ਮਹਿਸੂਸ ਹੋ ਰਹੀ ਜੀ। ਇਹ ਵੀ ਇੱਕ ਅੱਛਾਈ ਦੀ ਨਿਸ਼ਾਨੀ ਹੈ ਜੀ। ਹਾਂਜੀ, ਜ਼ਲਜ਼ਲੇ ਦੇ ਝਟਕੇ ਹਨ ਜਿਹੜੇ ਦੂਜੀ ਗੱਲ ਆ ਦੇ ਅੱਛਾ ਦੋਸਤਾਂ ਨੂੰ ਮਹਿਸੂਸ ਹੋ ਰਿਹਾ ਹੋਵੇ ਵਾਈਬ੍ਰੇਸ਼ਨ ਜੀ ਆ ਰਹੇ ਆ ਲੋ ਜੀ। ਇਹਦੇ ਚ ਵਜੂਦ ਦੀ ਵੀ ਕਰਦਾ ਆਪਣੇ ਥੱਲੇ ਪਤਾ ਨਹੀਂ ਵਜੂਦ ਦੇ ਰਾਣਾ ਸਾਹਿਬ ਫਿਰ ਜੋ ਛੱਡਾਂਗੇ ਪਤਾ ਹੋਣਾ ਜੀ। ਮੈਂ ਦੇਖਾਂ ਬਿਲਕੁਲ ਦਿਖਾ ਰਹੇ ਦੋਸਤ ਦੇਖ ਰਹੇ ਨੇ ਜੀ। ਹਾਂਜੀ ਕਿਆ ਵੀ ਲੋ ਅੱਛਾ ਬਰਡ ਜਦੋਂ ਹੋਏਗਾ ਉਹ 'ਚ ਫਿਰ ਸਾਰੀਆਂ ਚੀਜ਼ਾਂ ਇਹ ਆਉਣਗੀਆਂ ਇਹ ਸਾਰੀਆਂ ਜੀ। ਆਪਣਾ ਰਾਣਾ ਸਾਹਿਬ ਤੁਹਾਨੂੰ ਇਸ ਕਬੂਤਰ ਸਭ ਤੋਂ ਜ਼ਿਆਦਾ ਅੱਛੀ ਗੱਲ ਕਿਹੜੀ ਲੱਗਦੀ ਹੈ ਤੁਹਾਡੇ? ਉਹ ਸਰ ਬਲੱਡ ਲਾਈਨ ਵਾਈਜ਼ ਇਸ ਕਬੂਤਰ ਨੇ ਐਸਾ ਐਸਾ ਕਬੂਤਰ ਕੱਢ ਦਿੱਤਾ ਜਾਂ ਐਸੀ ਐਸੀ ਇਹਨੇ ਪੱਠੀ ਕੱਢ ਦਿੱਤੀ ਕਿ ਜਿਹੜੀ ਮਤਲਬ ਇਨਸਾਨ ਦੇ ਫਹਿਮ ਤੋਂ ਬਾਹਰ ਹੁੰਦੀ। ਇਹਦੀ ਕੀ ਵਜ੍ਹਾ ਜੀ? ਗੋਡ ਗਿਫਟਿਡ ਹੋਇਆ ਨਾ? ਨਹੀਂ ਹਾਂਜੀ, ਇਹਦਾ ਜਵਾਬ ਆ ਨਾ ਸਪੈਸੀਫਿਕਲੀ ਕਿਉਂ ਆ ਰਹੇ ਕਲਰ ਵਿੱਚੋਂ ਕਲਰ ਕਿਉਂ ਆ ਰਿਹਾ? ਦੇਖੋ ਇੱਕ ਬਰਡ ਹੈ ਉਹ 'ਚ ਮੁਸਲਿਮ ਕਲਰ ਕਿਉਂ ਆ ਰਿਹਾ? ਸਫੇਦ ਕਬੂਤਰ ਦੀ ਪੱਠੀ ਦਿਖਾਣ ਲੱਗਾ ਤੁਹਾਨੂੰ। ਜ਼ੀਰੀ ਪੱਠੀ ਬੱਚਾ ਪੰਜੇ ਥੱਲੇ ਰੱਖ ਨਹੀਂ ਜਰਾ ਨਾ ਫਿਰ ਗਿੱਠਸਾਨੇ ਨਾ ਹੋ ਜਾਂਦੀ। ਜੀ ਬਿਲਕੁਲ ਠੀਕ ਹੋ ਗਿਆ। ਆਹ ਦੇਖੋ ਜੀ ਹੁਣ ਇਹ ਨਿਕਲ ਰਿਹਾ ਅੱਗੋਂ ਜੁੜੇ ਲਾਈ ਬਿਲਕੁਲ ਮੈਂ ਸਮਝ ਗਿਆ ਜੀ, ਬਿਲਕੁਲ ਸਹੀ ਹੋ ਗਿਆ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਇਹ ਸਹੀ ਗੱਲ ਕਰਦੀ ਸੀ, ਬਿਲਕੁਲ ਸਹੀ ਜ਼ਬਰਦਸਤ ਬਹੁਤ। ਹਾਲੇ ਪਹਿਲੇ ਪੜਦੀ ਆ ਪੱਠੀ ਰਾਣਾ ਸਾਹਿਬ, ਕੀ ਬਾਤ ਕਬੂਤਰ ਇੱਕ ਐਸੇ ਆ ਪਿੰਗਾ ਵਾ ਜਿਹਦੇ ਪਿੱਛੇ 100 ਸਾਲ ਪਿੱਛੇ ਕੋਈ ਕ੍ਰਾਸ ਹੋਇਆ ਨਾ ਉਹ ਆਪਣਾ ਉਹ ਛੱਡੇਗਾ, ਉਹ ਛੱਡੇਗਾ ਬਿਲਕੁਲ। ਹੋਇਆ ਇੰਜ 10-12 ਬੱਚਿਆਂ ਨੇ ਕੱਪ ਚ ਨਾ ਮੈਂ ਚੋਗਾ ਟੋਟੋ ਬੱਚਾ ਮੇ ਕੋਈ ਨਹੀਂ ਸੀ ਬੱਚੇ ਪਿਛਲੇ ਸਾਲ ਸਾਲ ਜਿਹੜਾ ਮੇਰੀ ਭੈਣ ਬਾਤੀ ਤਿੰਨੇ ਦਿਨ 5-1 ਤਿੰਨੇ ਦਿਨ ਕੋਈ ਕੋਈ ਐਸਾ ਐਸਾ ਰੰਗ ਕੱਢ ਲੈਂਦਾ ਜਾਨਵਰ। ਜੀ ਦੋਸਤੋ ਮਹਿਫਿਲ ਕੰਟੀਨਿਊ ਸੀ, ਮੈਂ ਚਾਹੁੰਦਾ ਕਿ ਦੋਸਤਾਂ ਕੋਲ ਹੁਣ ਇਜਾਜ਼ਤ ਲਈ ਜਾਏ, ਜਿਹੜੇ ਜਿਹੜੇ ਦੋਸਤ ਨਾਲ ਰਹੇ ਨੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ। ਔਰ ਰਾਣਾ ਸਾਹਿਬ ਕੋ ਇਹ ਸ਼ਾਰਟਲੀ ਟਾਈਮ ਦਿੱਤੇ ਅਸੀਂ ਅੱਜ ਆਏ ਸੀਗੇ। ਇੱਕ ਮਿੰਟ ਜੀ, ਹਾਂ ਮੈਂ ਕਰਦਾ ਜੀ, ਮੈਂ ਕਰਦਾ ਜੀ। ਹਾਂਜੀ ਅੱਛਾ ਜੀ ਰਾਣਾ ਸ਼ਹਿਜ਼ਾਦ ਸਾਹਿਬ ਨੇ ਜੀ ਜੀ ਅਸਲਾਮ ਵਾਲੇਕੁਮ ਜੀ। ਜੀ ਰਾਣਾ ਸ਼ਹਿਜ਼ਾਦ ਸਾਹਿਬ ਜੀ ਤੁਹਾਡੇ ਇਸ ਟਾਈਮ ਕੀ ਇਹਨਾਂ ਦਾ ਬਣਿਆ ਨਾ ਕਿ ਕੋਈ ਨਾ ਕੋਈ ਕੱਪ ਜਿੱਤਿਆ ਲਿਆ ਜਿਹਨਾਂ ਨੇ ਚੈਂਪੀਅਨ ਟਰਾਫੀ ਜਿਹੜੀ ਉੱਡੀ ਸਾਡੀ ਅਸੂ ਦੀ? ਹਾਂਜੀ ਚੈਂਪੀਅਨ ਹੋਇਆ ਸੈਕੰਡ ਮਿਸ਼ਨ ਜੀ ਮਾਸ਼ਾਅੱਲਾ ਜੀ ਸੈਕੰਡ ਪੋਜੀਸ਼ਨ। ਔਰ ਮੇਰਾ ਖਿਆਲ ਹੈ ਇਹਨਾਂ ਦੀ ਪੋਸਟ ਆਪਾਂ ਬਣਾ ਕੇ ਲਾਈ ਸੀ ਉਹਨੂੰ, ਇਹਨਾਂ ਦੀ ਪੋਸਟ ਬਣਾ ਕੇ ਲਾਈ ਸੀ ਰਾਣਾ ਸਾਹਿਬ ਕੇ ਲਾਈ ਸੀ। ਹਾਂਜੀ ਜੀ ਠੀਕ ਹੈ, ਠੀਕ ਹੈ ਜੀ ਜੀ ਰਾਣਾ ਸਾਹਿਬ ਦਾ ਹੀ ਆਪਣਾ ਕਾਲੇ ਡੋਗੇ ਦਾ ਸ਼ਗਿਰਦ ਨੇ ਇਹ। ਅੱਛਾ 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 ਮਾਸ਼ਾਅੱਲਾ ਜੀ ਇਹਨਾਂ ਦਾ ਮੈਂ ਵੀ ਸਾਹਿਬ ਦਾ ਸ਼ਗਿਰਦ ਸੀ ਇਹਨਾਂ ਦਾ ਮੈਂ ਖਲੀਫਾ ਰਿਹਾ ਤੇ ਉਹਨਾਂ ਸ਼ਗਿਰਦ ਤੋਂ ਤੁਸੀਂ
ਜੀ ਜੀ ਰਾਣਾ ਸਾਹਿਬ ਅਤੇ ਜੀ ਜੀ ਭਾਈ ਅਮਰੀਤ ਤੁਸੀਂ ਕਹਿ ਰਹੇ ਸੀ ਐਂਡ ਦੇ ਉੱਤੇ ਕੀ ਕੀ ਫਰਮਾਨ ਲੱਗੇ? ਜਨਾਬ ਮੈਂ ਬਹੁਤ ਥੈਂਕਸਫੁਲ ਟੂ ਰਾਣਾ ਮੁੰਨਾ ਸਾਹਿਬ ਔਰ ਰਾਣਾ ਕਾਸ਼ਿਫ ਸਾਹਿਬ ਜੀ ਭਾਈ, ਸੋ ਨਾਈਸ ਆਫ ਦੇਮ, ਬੜਾ ਟਾਈਮ ਦਿੱਤਾ ਔਰ ਬੜਾ ਮਾਸ਼ਾਅੱਲਾ ਫਰੈਂਡਲੀ ਮਾਹੌਲ ਦੇ ਵਿੱਚ, ਬੜਾ ਬੜਾ ਹੀ ਮਜ਼ਾ ਆਇਆ ਯਕੀਨ ਕਰੋ। ਔਰ ਇਹਨਾਂ ਨੇ ਆਪਣੇ ਜੋੜਿਆਂ ਦਾ ਘਰ ਦੇ ਵਿੱਚ ਸ਼ੌਕ ਕਰਾਇਆ ਜੀ। ਠੀਕ ਹੈ, ਬਹੁਤ ਸ਼ੁਕਰੀਆ ਜੀ ਜੀ। ਦੋਸਤੋ ਸ਼ੋਰਟ ਟਾਈਮ ਦੇ ਉੱਤੇ ਇੰਨਾ ਹੀ ਕਾਫੀ ਸੀ ਮੇਰੇ ਖਿਆਲ ਦੋਸਤਾਂ ਦੇ ਨਾਲ, ਜਿਹੜਾ ਭਾਈ ਕਾਸ਼ਿਫ ਨਾਲ ਬਹੁਤ ਕੰਮ ਗੁਫਤਗੂ ਸਾਡੀ ਹੋਈ ਹੈ ਜੀ, ਤੁਹਾਡਾ ਬਹੁਤ ਸ਼ੁਕਰੀਆ ਜੀ। ਇਨਸ਼ਾਅੱਲਾ ਤਾਲਾ ਨੈਕਸਟ ਜਦੋਂ ਮੁਲਾਕਾਤ, ਮੈਂ ਰਿਕੁਐਸਟ ਕਰਾਂਗਾ ਜੀ ਸੋਹਣਾ ਸਾਹਿਬ ਨੂੰ ਜੀ ਕਿ ਸਾਨੂੰ ਇੱਕ ਸਪੈਸ਼ਲ ਟਾਈਮ ਦੇਣ ਜੀ, ਔਰ ਅਸੀਂ ਨਾਲ ਇਹਨਾਂ ਦੇ ਨਾਲ ਕੋਈ ਥੋੜ੍ਹਾ ਵਕਤ ਗੁਜ਼ਾਰੀਏ। ਬਹੁਤ ਸਾਰੇ ਕੋਈ ਸਪੈਸੀਫਿਕਲੀ ਸਵਾਲ ਹੈ ਆਦੇ ਜਿਹੜੇ ਨਾਲ ਮੈਂ ਚਾਹੁੰਦਾ ਕਿ ਉਹ ਪਿੰਨ ਪੁਆਇੰਟ ਕੀਤੇ ਜਾਣ ਔਰ ਪਿੰਨ ਪੁਆਇੰਟ ਕਰਕੇ ਉਹਨਾਂ ਤੋਂ ਕੁਝ ਸਵਾਲੋ ਜਵਾਬ ਦਾ ਸਿਸਟਮ ਅੱਗੇ ਵਧਾਇਆ ਜਾਏ। ਰੱਟੇ ਪਿੱਟੇ ਮੁਸਤਕਿਲ ਜਿਹੜੇ ਬਾਰ ਬਾਰ ਸਵਾਲ ਜਿਹੜੇ ਹੁੰਦੇ ਨੇ ਉਹ ਨਹੀਂ, ਕਿਉਂਕਿ ਰਾਣਾ ਸਾਹਿਬ ਦੀ ਇਹ ਆਦਤ ਮੈਨੂੰ ਬਹੁਤ ਅੱਛੀ ਲੱਗੀ ਆ ਕਿ ਬਾਤ ਨੂੰ ਖੁੱਲ੍ਹ ਡੁੱਲ੍ਹ ਕੇ ਬਿਆਨ ਕਰਦੇ ਨੇ, ਔਰ ਖੁੱਲ੍ਹ ਡੁੱਲ੍ਹ ਕੇ ਬਿਆਨ ਕਰਨ ਦਾ ਮਕਸਦ ਵੀ ਸਿਰਫ ਔਰ ਸਿਰਫ ਇਹੀ ਹੁੰਦਾ ਕਿ ਦੋਸਤਾਂ ਤੱਕ ਅੱਛੀ ਬਾਤ ਪਹੁੰਚ ਜਾਏ। ਅੱਛੀ ਬਾਤ ਪਹੁੰਚੇਗੀ ਤਾਂ ਸ਼ੌਕ ਨੂੰ ਡਿਵੈਲਪ ਹੋਣ ਦਾ ਮੌਕਾ ਮਿਲੇਗਾ ਜੀ। ਅੱਲਾ ਹਾਫਿਜ਼ ਜੀ।